कर्ता पुरुष निर्भो निर्वैर काल मुहूर्त अजूनी सैभं गुरु प्रसाद सर्वशील ममंगशीलं सर्वपावने मम पावनं सर्वकर्तव्ये ममं कर्ता नानक लेप छेप न लिप्यते हे प्राणनाथ गोविंदे कृपा निधान जगत गुरु हे संसार ताप हरणे करुणा में सब दुख हरो हे शरण जोग दयाले दीनानाथ माया करो शरीर स्वस्थ खीण समय सिमरंत नानक राम दमोदर माधवे वाहिगुरु जी का खालसा वाहिगुरु जी की फतेह। धन गुरु नानक देव जी महाराज की अगमी आदि बाणी जप जिसनों असी सत्कार नाल जप जी साहब कहिंदे आ गालबन 2 साल पहले संगत की प्रेरणा नाल आरंभ की थी सी। 15 दिन विचार होई तो अंदाजन कथा गालबन 16 पौड़ियां तक होई। 4-4 पौड़ियां एको ही मजमून दिया ने। नानक भगतां सदा विगास सुनिए दुख पाप का नाश ए 4। दूसरियां 4 ऐसा नाम निरंजन होए जे को मन जाने मन कोए। फिर 4 पौड़ियां कुदरत कौन कहा विचार वारिया न जावा एक बार जो तुद भावे साई बलिकार तू सदा सलामत निरंकार। इको ही विषय दियां इको ही मजमून दियां 4-4 पौड़ियां बहुत सारिया दलीलों नाल बहुत पक्षा नाल धन गुरु नानक देव जी महाराज जगत नो मनुखता नो समझाण दा यतन करते। वो जो कादर है महान है क्यों उसकी कुदरत अणगिणत है। कुदरत कौन कहा विचार मैं कौन हाँ जे कुदरत दी विचार कर सका प्रकृति दी विचार कर सका। जब प्रकृति दा अंत नहीं पाया जांदा कृत दा अंत नहीं तो फिर करते दा अंत किथे। असीम है ए कृत नापी तौली नहीं जा सकती असीम है इस कृत दा करता। कुदरत विच की कुछ हो रहा है वो खुलासा धन गुरु नानक देव जी महाराज ने 4 पौड़ियां विच कीता। बहुत कुछ कुदरत विच हो रहा है प्रकृति विच बहुत कुछ हो रहा है और प्रकृति होई किवें ये पसारा होया किस तरह ये भी उन्हां 4 पौड़ियां दे सतगुरु देव जी महाराज अपने ढंग नाल बयान करते ने और इसका खुलासा आप सरवण कर चुके हो। अज दी पौड़ीए भरिए हाथ पैर तन दे पानी दोते उतरस के
कुछ ऐसा प्रभु ने जगत बनाया है, संसार बनाया है, ना चाहदिया होया भी तन मैला हो जाता है, ना चाहदिया होया भी कपड़े मैले हो जाते हैं। मनुख चाहता तो नहीं मेरे वस्त्र मैले होन, हाथ मैले होन, पैर मैले होन, मुंह मथा मैला होवे, पर हो जाता है। खला विच आलूदगी है, मैल है, मनुख ते पैंदी है बड़े सूक्ष्म रूप विच। सवेरे मनुख घरों निकले है, शामी वापस आ रहा है, ये हुण ओ नहीं है जो सवेरे निकलिया सी। कुछ हाथ इसके मैले हो गए, कुछ मुंह मथा इसका मैला हो गया, कुछ वस्त्र इसके मैले हो गए। ये मैल बार है, तन ते पैंदी है, कुछ मैल हो रहा है, सिद्धी मन ते पैंदी है, और रोज रोज पैंदी है। हर वक्त वस्त्र कपड़े तन मुंह मथा मैला हो रहा है, पर इतने सूक्ष्म रूप दे चाहुंदा है, मैल पैंदी हुई नहीं दिखाई देंदी। लेकिन फिर सवेरे दा गया होया शामी जद मनुख वापस आंदा है, खुद भी महसूस कर सकता है, दूजे भी महसूस कर लेंदे ने कपड़े मैले हो ही गए ने, कुछ ना कुछ मुंह मथा मैला हो गया। मन मैला होया है, इस समाज नू नहीं दिखाई देंदा, तन मैला होया है, समाज नू दिखाई देंदा है, कपड़े मैले ने जगत नू दिखाई देंदा है, मन मैला है नहीं दिखाई देंदा। मन दी मैल स्वयं देखनी पैंदी है, आप वेखनी पैंदी है। और एक दफा कोई मनुख अपने मन नू वेखण वाला बन जाए, वो सारे जगत दा मन वेख सकता है। एक दफा कोई अपने तन नू वेखण वाला बन जाए, वो हर एक दे तन दी जानकारी रख सकता है। एक दफा कोई अपनी आत्मा नू वेखण वाला बन जाए, यकीन जानो ब्रह्मंड दे च रमी होई चेतना नू वो वेख सकता है। अंतरयामता एक कला है, परमात्मा देंदा है, जिसनू असी वैदराज कहिंदे आ, हकीम कहिंदे आ, उसनू जद अपने तन दी समझ पै जांदी है तो हर एक दे समझ, इस वास्ते असी उसनू सियाणा कहिंदे आ, उनू पता चल जांदा है। वात पित कफ दा इह शरीर बादी शरीर है, इह शरीर कफ प्रधान शरीर है, और यह शरीर पित प्रधान शरीर है। एक सियाने वैद नूं फौरन पता चल जांदा है, जद यह शरीर पित प्रधान शरीर है तो उसनूं औषधि अपने ढंग नाल देंदा है, यह शरीर कफ प्रधान है, और यह शरीर वायु प्रधान है। कुदरत ने तत्तां नूं संतुलित रखे है, मनुख इन्हों का तवाजन बिगाड़ देंदा है, बैलेंस बिगाड़ देंदा है, तो किसी शरीर च वायु वध जांदी है। बाद हवा नू कहिंदे ने, परशियन दे च हवा नू बाद कहिंदे ने, बादी हवा वध गई, पित गर्मी वध गई, कफ शरीर दे च पानी दी मिकदार वध गई, थां थां ते पानी शरीर दे च व्यापक रूप च ज्यादा हो गया, फैल गया, इनू कफ प्रदान कहते हैं। फिर 90% रोग हकीम ते वैद कहते ने कफ तो पैदा होते ने, पित्त तो पैदा होते ने, बादी तो पैदा होते ने। इस वास्ते वो कहते ने रोग वायु प्रधान होते ने, पित्त प्रधान होते ने, कफ प्रधान होते ने। जो अपने शरीर के बारे ऐसा एक दफा जान लैंदा है, उन्हूं असी हकीम कहने आ, वो
ਉਹ ਸਾਰੇ ਸਰੀਰਾਂ ਬਾਰੇ ਜਾਣ ਲੈਂਦਾ ਹੈ, ਸਰੀਰ ਦੇ ਤਲ ਦਾ ਉਹ ਅੰਤਰਯਾਮੀ ਆਉਂਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਦਫਾ ਕੋਈ ਮਨੁੱਖ ਆਪਣੇ ਮਨ ਬਾਰੇ ਜਾਣ ਲਵੇ, ਚਲਦੇ ਵਿਚਾਰ ਸੋਚਣੀ ਤੇ ਯਾਦਾਂ ਨੂੰ, ਯਕੀਨ ਜਾਣੋ ਸਾਰਿਆਂ ਦੇ ਮਨਾਂ ਬਾਰੇ ਜਾਣ ਲੈਂਦਾ। ਆਖਿਰ ਕੀ ਹੋ ਸਕਦਾ, ਮਨੁੱਖ ਦਾ ਮਨ ਉਸਨੂੰ ਫੌਰਨ ਪਤਾ ਚੱਲ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਕੀਮਤੀ ਬੋਲ ਨੇ, ਜਿਉਂ ਮਨ ਆਪਣਾ ਪਰ ਮਨ ਤੈਸਾ, ਜੈਸਾ ਤੇਰਾ ਮਨ ਹੈ ਦੂਜਿਆਂ ਦਾ ਵੀ ਵੈਸਾ ਹੀ ਹੈ, ਜੈਸਾ ਦੂਜਿਆਂ ਦਾ ਤੇਰਾ ਵੀ ਵੈਸਾ ਹੀ ਹੈ। ਪਰ ਦੂਜਿਆਂ ਦੇ ਮਨ ਨੂੰ ਸਮਝਣ ਵਾਸਤੇ ਪਹਿਲੇ ਆਪਣੇ ਮਨ ਨੂੰ ਸਮਝ। ਤੇ ਇੱਕ ਦਫਾ ਜਦ ਕੋਈ ਮਨੁੱਖ ਆਪਣੇ ਮਨ ਨੂੰ ਸਮਝ ਜਾਂਦਾ ਹੈ, ਯਕੀਨ ਜਾਣੋ ਖਿਮਾ ਕਰਦਾ, ਦੂਜਿਆਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਦਾ ਹੈ। ਕਿਉਂ? ਉਸਨੂੰ ਮਨ ਦਾ ਪਤਾ ਹੈ, ਮਨ ਖਿਨ ਖਿਨ ਬੋਲਦਾ, ਮਨ ਪਲ ਪਲ ਦੇ ਚ ਗਲਤੀ ਕਰਦਾ, ਮਨ ਪਲ ਪਲ ਦੇ ਚ ਬੋਲਾਂ ਕਰਦਾ। ਮਨ ਦੀ ਭੁੱਲ ਨੂੰ ਹੀ ਪਾਪ ਕਹਿੰਦੇ ਨੇ। ਅੱਜ ਦੀ ਇਸ ਪੌੜੀ ਵਿੱਚ ਸਾਹਿਬ ਐਸਾ ਕੁਝ ਜ਼ਿਕਰ ਕਰਦੇ ਨੇ, ਖਲਾ ਵਿੱਚ ਆਲੂਦਗੀ ਹੈ, ਮੈਲ ਹੈ, ਤਨ ਤੇ ਪੈਂਦੀ ਹੈ, ਕੱਪੜਿਆਂ ਤੇ ਪੈਂਦੀ ਹੈ। ਕੱਪੜੇ ਇੱਕ ਦੋ ਦਿਨ ਦੇ ਮੈਲੇ ਹੋਵਨ, ਕਈ ਦਫਾ ਮੈਲ ਨਹੀਂ ਦਿਖਾਈ ਦਿੰਦੀ, ਕਿਉਂਕਿ ਜੇ ਥੋੜੀ ਹੈ। ਕੱਪੜਾ 7-8 ਦਿਨ ਦਾ ਮੈਲਾ ਹੋ ਗਿਆ, ਹੁਣ ਕੱਪੜੇ ਦੇ ਨਾਲ ਨਾਲ ਮੈਲ ਦਿਖਾਈ ਦੇਣ ਲੱਗ ਪਈ। 15-20 ਦਿਨ ਮਹੀਨੇ ਦਾ ਮੈਲਾ ਹੋ ਗਿਆ, ਪਾਇਆ ਹੋਇਆ, ਹੁਣ ਕੱਪੜਾ ਘੱਟ ਦਿਖਾਈ ਦਿੰਦਾ, ਮੈਲ ਜ਼ਿਆਦਾ ਦਿਖਾਈ ਦਿੰਦੀ ਹੈ। ਅਗਰ ਇਹੀ ਕੱਪੜਾ 2-3-4 ਮਹੀਨੇ ਦਾ ਮੈਲਾ ਹੋਵੇ, ਫਿਰ ਕੱਪੜਾ ਬਿਲਕੁਲ ਨਹੀਂ ਦਿਖਾਈ ਦੇਗਾ, ਮੈਲ ਦਿਖਾਈ ਦੇਗਾ। ਪਰਤ ਦਰ ਪਰਤ ਮੈਲ ਦੀ ਇਤਨੀ ਜੰਮ ਗਈ, ਹੁਣ ਕੱਪੜਾ ਨਹੀਂ ਦਿਖਾਈ ਦਿੰਦਾ, ਮੈਲ ਦਿਖਾਈ ਦਿੰਦੀ। 2-4 ਮਹੀਨੇ ਲਗਾਤਾਰ ਕੱਪੜਿਆਂ ਤੇ ਮੈਲ ਪੈਂਦੀ ਰਹੇ, ਜੋ ਪਹਿਨੇ ਨੇ, ਫਿਰ ਕੱਪੜੇ ਨਹੀਂ ਦਿਖਾਈ ਦਿੰਦੇ। ਕੱਪੜੇ ਦਾ ਰੰਗ ਖੋ ਜਾਂਦਾ, ਕੱਪੜੇ ਦੀ ਬਨਾਵਟ ਖੋ ਜਾਂਦੀ ਹੈ, ਬਸ ਮੈਲ ਹੀ ਮੈਲ ਦਿਖਾਈ ਦਿੰਦੀ। ਪਰ ਐਸਾ 3-4 ਮਹੀਨੇ ਦਾ ਮੈਲਾ ਹੋਵੇ ਕੱਪੜਾ, ਤੋ ਕੱਪੜਾ ਆਪਣੀ ਹੋਂਦ ਖੋ ਬੈਠਦਾ, ਮੈਲ ਦਿਖਾਈ ਦਿੰਦੀ। ਇਹ ਜਿਹੜਾ ਸਾਡੇ ਕੋਲ ਮਨ ਹੈ, ਇਹ ਅਨੰਤ ਜਨਮਾਂ ਦਾ ਹੈ। ਇਹ ਇੱਕ ਦਿਨ ਦਾ ਮੈਲ ਹੈ, ਇਹ ਇੱਕ ਮਹੀਨੇ ਦਾ ਮੈਲ ਹੈ, ਜਾਂ ਇੱਕ ਸਾਲ ਦਾ, ਨਹੀਂ। ਇਸ ਮਨ ਕੋ ਜਨਮ ਜਨਮ ਕੀ ਮਲ ਲਾ ਗਈ, ਕਾਲਾ ਹੋਵਾ ਸਿਆ। ਇਹ ਤਾਂ ਕਈ ਜਨਮਾਂ ਦਾ ਮੈਲ ਹੈ, ਅਨੰਤ ਜਨਮਾਂ ਦਾ ਮੈਲ ਹੈ। ਆਪਣੇ ਮਨ ਨੂੰ ਸਮਝਣ ਵਾਲਾ ਮਨੁੱਖ ਜਦ ਦੂਜੇ ਦੇ ਮਨ ਨੂੰ ਵੇਖਦਾ ਹੈ, ਮਨ ਦੇ ਦਰਸ਼ਨ ਨਹੀਂ ਆਉਂਦੇ, ਕਾਮ ਦੇ ਦਰਸ਼ਨ ਆਉਂਦੇ ਨੇ। ਮਨ ਦੇ ਦਰਸ਼ਨ ਨਹੀਂ ਆਉਂਦੇ, ਲੋਭ ਦੇ ਦਰਸ਼ਨ ਆਉਂਦੇ ਨੇ। ਮਨ ਦੇ ਦਰਸ਼ਨ ਨਹੀਂ ਆਉਂਦੇ, ਹੰਕਾਰ ਦੇ ਦਰਸ਼ਨ ਆਉਂਦੇ ਨੇ। ਮਨ ਦੇ ਦਰਸ਼ਨ ਹੀ ਨਹੀਂ ਆਉਂਦੇ, ਮੋਹ ਦੇ ਦਰਸ਼ਨ ਆਉਂਦੇ ਨੇ। ਮਨ ਦੇ ਦਰਸ਼ਨ ਹੀ ਨਹੀਂ ਆਉਂਦੇ, ਕ੍ਰੋਧ ਦੇ ਦਰਸ਼ਨ ਆਉਂਦੇ ਨੇ। ਆਖਿਰ ਕੀ ਹੈ ਮਨ ਦੇ? ਇਹੀ ਕੁਛ ਹੈ। ਮਨ ਕੀ ਹੈ ਵਿਚਾਰ, ਮਨ ਕੀ ਹੈ ਸੋਚਣੀ, ਮਨ ਕੀ ਹੈ ਯਾਦਾਂ ਦਾ ਪ੍ਰਵਾਹ, ਆਹੰਗ ਦਾ ਪ੍ਰਵਾਹ, ਤੇ ਹੈ ਕੀ ਇਸ ਦੇ ਵਿੱਚ? ਇਹੀ ਕੁਛ ਹੈ। ਜਿਉਂ ਮਨ ਆਪਣਾ ਪਰ ਮਨ ਤੈਸਾ। ਇੱਕ ਦਫਾ ਕੋਈ ਮਨੁੱਖ ਆਪਣੇ ਮਨ ਨੂੰ ਸਮਝ ਜਾਏ, ਇਹਦੇ ਤੇ ਮੋਹ ਚੱਲਦਾ, ਹੰਕਾਰ ਚੱਲਦਾ, ਲੋਭ ਚੱਲਦਾ, ਕੰਮ ਚੱਲਦਾ, ਕ੍ਰੋਧ ਚੱਲਦਾ, ਤੇ ਉਸਨੂੰ ਇਤਨਾ ਵੀ ਪਤਾ ਚੱਲ ਜਾਂਦਾ, ਦੂਜਿਆਂ ਦੇ ਮਨਾਂ 'ਚ ਵੀ ਇਹੀ ਚੱਲਦਾ। ਔਰ ਦੂਜੇ ਵੀ ਜਿੱਥੇ ਜਿੱਥੇ ਭੁੱਲ ਕਰਦੇ ਨੇ, ਹੰਕਾਰ ਕਰਕੇ ਕਰਦੇ ਨੇ, ਲੋਭ ਕਰਕੇ ਕਰਦੇ ਨੇ, ਕੰਮ ਕਰਕੇ ਕਰਦੇ ਨੇ, ਮੋਹ ਕਰਕੇ ਕਰਦੇ ਨੇ, ਕ੍ਰੋਧ ਕਰਕੇ ਕਰਦੇ ਨੇ, ਕਿਉਂਕਿ ਉਸਨੂੰ ਆਪਣੇ ਮਨ ਵਿੱਚ ਵੀ ਐਸਾ ਦਿਖਾਈ ਦਿੰਦਾ, ਇਸ ਵਾਸਤੇ ਵੇਖ ਕੇ ਅਣਡਿੱਠ ਵੀ ਕਰਦਾ, ਗਲਤੀਆਂ ਨੂੰ ਨਜ਼ਰ ਅੰਦਾਜ਼ ਵੀ ਕਰਦਾ।
ਇਹ ਵੀ ਮਰਜ਼ ਕਰਾਂ। ਕਹਿੰਦੇ ਨੇ ਚੋਰਾਂ ਨੂੰ ਹਮੇਸ਼ਾ ਚੋਰਾਂ ਨੇ ਹੀ ਸਜ਼ਾ ਦਿੱਤੀ ਹੈ, ਕਿਸੇ ਸੰਤ ਨੇ ਸਜ਼ਾ ਨਹੀਂ ਦਿੱਤੀ। ਦੁਸ਼ਟਾਂ ਨੂੰ ਹਮੇਸ਼ਾ ਦੁਸ਼ਟਾਂ ਨੇ ਹੀ ਸਜ਼ਾ ਦਿੱਤੀ ਹੈ, ਕਿਸੇ ਸੰਤ ਨੇ ਨਹੀਂ ਦਿੱਤੀ। ਇਹ ਵੀ ਮਰਜ਼ ਕਰਾਂ। ਦੁਰਾਚਾਰੀਆਂ ਨੂੰ ਹਮੇਸ਼ਾ ਦੁਰਾਚਾਰੀ ਹੀ ਮਾਰਦੇ ਰਹੇ ਨੇ, ਸਦਾਚਾਰੀਆਂ ਨੇ ਨਹੀਂ, ਸੰਤ ਨੇ ਨਹੀਂ। ਕਿਉਂਕਿ ਉਸ ਨੂੰ ਦਿਸ ਪੈਂਦਾ ਹੈ, ਆਪਣਾ ਮਨ ਉਸ ਨੂੰ ਦਿਸਦਾ ਹੈ, ਦੂਸਰਿਆਂ ਦਾ ਮਨ ਜ਼ਰਾ ਸੀਮਾ ਤੋਂ ਮੈਲ ਵੱਧ ਗਈ। ਔਰ ਕੀ ਹੈ ਮੈਲ? ਜ਼ਰਾ ਸੀਮਾ ਦੇ ਚੇਤੇ ਸ਼ਰੀਫ ਹੈ, ਮੈਲ ਜ਼ਰਾ ਸੀਮਿਆਂ ਤੋਂ ਵੱਧ ਗਈ ਤੇ ਉਹੀ ਬਦਮਾਸ਼ ਹੈ। ਔਰ ਕੀ ਹੈ? ਫਿਰ ਮਨ ਨਹੀਂ ਦਿਖਾਈ ਦਿੰਦਾ, ਕੱਪੜਾ ਨਹੀਂ ਦਿਖਾਈ ਦਿੰਦਾ, ਮੈਲ ਦਿਖਾਈ ਦਿੰਦੀ ਹੈ। ਫਿਰ ਮਨ ਨਹੀਂ ਦਿਖਾਈ ਦਿੰਦਾ, ਲੋਭ ਹੀ ਦਿਖਾਈ ਦਿੰਦਾ। ਫਿਰ ਮਨ ਨਹੀਂ ਦਿਖਾਈ ਦਿੰਦਾ, ਅਹੰਕਾਰ ਦਿਖਾਈ ਦਿੰਦਾ। ਫਿਰ ਮਨ ਨਹੀਂ ਦਿਖਾਈ ਦਿੰਦਾ, ਵਾਸ਼ਨਾ ਦਿਖਾਈ ਦਿੰਦੀ ਹੈ। ਔਰ ਇਤਨੇ ਜਨਮਾਂ ਦੀ ਮੈਲ, ਇਸ ਮਨ ਕੋ ਜਨਮ ਜਨਮ ਕੀ ਮਲ ਲਾ ਗਏ। ਇਤਨੀ ਮੈਂ ਅਰਜ਼ ਕਰਾਂ, ਜਿਸ ਦਿਨ ਕੋਈ ਆਪਣੇ ਮਨ ਨੂੰ ਵੇਖੇਗਾ ਹੈਰਾਨ ਰਹਿ ਜਾਏਗਾ, ਕੱਪੜੇ ਇਤਨੇ ਮੈਲੇ ਨਹੀਂ ਨੇ ਜਿਤਨਾ ਮਨ ਮੈਲਾ, ਮੂੰਹ ਮੱਥਾ ਇਤਨਾ ਮੈਲਾ ਨਹੀਂ ਹੈ ਜਿਤਨਾ ਮਨ ਮੈਲਾ। ਕਿਉਂ? ਸਮਾਜ ਦੇ ਚ ਰਹਿਣਾ ਹੈ ਤਾਂ ਮਨੁੱਖ ਮੂੰਹ ਮੱਥਾ ਧੋ ਲੈਂਦਾ, ਸਮਾਜ ਦੇ ਚ ਰਹਿਣਾ ਹੈ ਮਨੁੱਖ ਆਪਣੇ ਕੱਪੜੇ ਸਾਫ਼ ਕਰ ਲੈਂਦਾ। ਰਹਿਣਾ ਜੋ ਸਮਾਜ ਦੇ ਚ ਹੈ, ਸਮਾਜ ਨੂੰ ਮੈਲੇ ਕੱਪੜੇ ਨਹੀਂ ਚੰਗੇ ਲੱਗਦੇ, ਮੈਲੇ ਹੱਥ ਪੈਰ ਨਹੀਂ ਚੰਗੇ ਲੱਗਦੇ, ਮੈਲਾ ਮੂੰਹ ਮੱਥਾ ਨਹੀਂ ਚੰਗਾ ਲੱਗਦਾ। ਪਰ ਸਮਾਜ ਦੀ ਪਹੁੰਚ ਮਨ ਤੱਕ ਨਹੀਂ ਹੈ। ਮੇਰਾ ਮਨ ਕੈਸਾ ਹੈ ਸਮਾਜ ਨੂੰ ਕੀ ਪਤਾ, ਤੁਹਾਡਾ ਮਨ ਕੈਸਾ ਹੈ ਮੈਨੂੰ ਕੀ ਪਤਾ। ਪਰ ਇੱਕ ਦਫ਼ਾ ਮੈਂ ਫਿਰ ਦੁਹਰਾ ਦਿਆਂ, ਗੱਲ ਪਕੜ ਦੇ ਚ ਆ ਜਾਏ। ਇੱਕ ਹਕੀਮ, ਜੋ ਸਿਆਣਾ ਹਕੀਮ ਹੈ, ਇੱਕ ਵੈਦ, ਜੋ ਸਿਆਣਾ ਵੈਦ ਹੈ, ਅੱਜ ਕੱਲ੍ਹ ਦੀ ਤਰ੍ਹਾਂ ਦੇ ਨਹੀਂ, ਸਿਰਫ ਮਨੁੱਖ ਦਾ ਮੂੰਹ ਮੱਥਾ ਵੇਖਦੇ ਹੀ ਦੇਖ ਕੇ ਕਹਿ ਦਿੰਦਾ ਹੈ ਇਹ ਕਫ ਪ੍ਰਧਾਨ ਸਰੀਰ ਹੈ, ਇਹ ਪਿਤ ਪ੍ਰਧਾਨ ਸਰੀਰ ਹੈ, ਇਹ ਵਾਯੂ ਪ੍ਰਧਾਨ ਸਰੀਰ ਹੈ। ਇਸ ਵਾਸਤੇ ਕਹਿੰਦੇ ਨਾ ਵੀ ਫਲਾਣੇ ਵੈਦ ਤੇ ਸਿਰਫ ਮੱਥਾ ਹੀ ਦੇਖਦਾ ਤੇ ਉਹਨੂੰ ਰੋਗ ਦਾ ਪਤਾ ਚੱਲ ਜਾਂਦਾ। ਲੁਕਮਾਨ ਸਿਰਫ ਨਬਜ਼ ਵੇਖਦਾ ਸੀ ਤੇ ਸਭ ਕੁਝ ਜਾਣ ਲੈਂਦਾ ਸੀ। ਵੈਦ ਧਨੰਤਰ ਸਿਰਫ ਮੂੰਹ ਮੱਥਾ ਵੇਖਦਾ ਸੀ ਤੇ ਸਭ ਕੁਝ ਪੜ ਲੈਂਦਾ ਸੀ। ਇੱਕ ਮਨੁੱਖ ਜਦ ਆਪਣੇ ਸਰੀਰ ਦਾ ਗਿਆਨੀ ਹੋ ਜਾਏ, ਸਾਰੇ ਸਰੀਰਾਂ ਦਾ ਗਿਆਨੀ ਹੋ ਜਾਂਦਾ, ਵੈਦਰਾਜ ਹੋ ਜਾਂਦਾ। ਪਰ ਇੱਕ ਮਨੁੱਖ ਜਦ ਆਪਣੇ ਮਨ ਦਾ ਗਿਆਨੀ ਹੋ ਜਾਏ, ਆਪਣੇ ਮਨ ਦੀ ਸਮਝ ਹੋ ਜਾਏ, ਆਪਣੇ ਮਨ ਦਾ ਪਤਾ ਹੋ ਜਾਏ। ਹਰ ਮਨੁੱਖ ਨੂੰ ਆਪਣੇ ਤਨ ਦਾ ਵੀ ਗਿਆਨ ਨਹੀਂ, ਹਰ ਮਨੁੱਖ ਨੂੰ ਆਪਣੇ ਮਨ ਦਾ ਵੀ ਗਿਆਨ ਨਹੀਂ, ਅਤੇ ਆਤਮਾ ਦਾ ਗਿਆਨ ਤੇ ਕਰੋੜਾਂ 'ਚ ਕਿਸੇ ਇੱਕ ਅੱਧ ਕੋਲ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਰੀਰ ਕੋਲ ਹੈ, ਸਰੀਰ ਦੀ ਮਨੁੱਖ ਨੂੰ ਪੂਰੀ ਸਮਝ ਨਹੀਂ ਹੈ। ਮਨ ਕੋਲ ਹੈ, ਮਨ ਦੀ ਖਬਰ ਪੂਰੀ ਨਹੀਂ ਹੈ। ਆਤਮਾ ਵਿਆਪਕ ਹੈ ਅਤੇ ਉਸੇ ਵਿੱਚ ਅਸੀਂ ਹਾਂ, ਸਾਡਾ ਸਰੀਰ ਹੈ, ਸਾਰੇ ਸਰੀਰ ਉਸੇ ਆਤਮਾ ਵਿੱਚ ਨੇ, ਜਿਵੇਂ ਸਾਰੀਆਂ ਹੀ ਮੱਛਲੀਆਂ ਪਾਣੀ ਵਿੱਚ ਨੇ। ਸਭ ਕੁਛ ਆਤਮਾ ਵਿੱਚ ਹੈ, ਪਰਮਾਤਮਾ ਵਿੱਚ ਹੈ। ਆਤਮਾ ਅਖੰਡ ਜੋਤੀ ਹੈ, ਖੰਡਿਤ ਨਹੀਂ ਹੈ, ਟੁਕੜੇ ਟੁਕੜੇ ਨਹੀਂ ਹੈ। ਹਸਤੀ ਕੀਟੀ ਤ੍ਰਿਲੋ ਆਦਨ, ਏਕ ਅਖੰਡਤ ਬਸੇ ਅਨਾਦਨ। ਚਲੋ ਇਸ ਨੁਕਤੇ ਨੂੰ ਵੀ ਥੋੜ੍ਹਾ ਜਿਹਾ ਮੈਂ ਬਿਆਨ ਕਰਦੇ ਹਾਂ। ਸਰੀਰ ਹਰ ਇੱਕ ਦਾ ਅਲੱਗ ਅਲੱਗ ਹੈ, ਸਿਰਫ ਪਸ਼ੂਆਂ ਦਾ ਨਹੀਂ, ਹਰ ਮਨੁੱਖ ਦਾ ਸਰੀਰ ਅਲੱਗ ਅਲੱਗ ਹੈ। ਕਿਸੇ ਵੀ ਮਨੁੱਖ ਦਾ ਸਰੀਰ ਦੂਸਰੇ ਸਰੀਰ ਦੇ ਮਾਸ ਨੂੰ ਕਬੂਲ ਨਹੀਂ ਕਰਦਾ। ਡਾਕਟਰ ਲੋਕਾਂ ਨੂੰ ਜਦ ਕਿਧਰੇ ਲੋੜ ਪੈ ਜਾਂਦੀ ਹੈ ਓਪਰੇਸ਼ਨ ਕਰਦੇ ਨੇ, ਉਸੇ ਹੀ ਮਰੀਜ਼ ਦਾ ਮਾਸ ਉਸੇ ਨੂੰ ਲੈਂਦੇ ਨੇ, ਦੂਜੇ ਦੇ ਸਰੀਰ ਦਾ ਮਾਸ ਇਹ ਸਰੀਰ ਕਬੂਲ ਨਹੀਂ ਕਰਦਾ। ਕਿਉਂ? ਹਰ ਸਰੀਰ ਅਲੱਗ ਅਲੱਗ ਹੈ, ਹਰ ਸਰੀਰ ਵੱਖ ਵੱਖ ਹੈ।
ਅਜੇ ਮੈਡੀਕਲ ਸਾਇੰਸ ਉੱਥੇ ਪਹੁੰਚੇਗੀ। ਆਯੁਰਵੇਦ ਆਚਾਰੀਆ ਕਹਿੰਦੇ ਨੇ ਹਰ ਇੱਕ ਦਾ ਖੂਨ ਅਲੱਗ ਅਲੱਗ ਹੈ, ਅਲੱਗ ਅਲੱਗ ਹੈ। ਇਹ ਠੀਕ ਹੈ, ਮੈਡੀਕਲ ਸਾਇੰਸ ਐਸਾ ਮੰਨਦੀ ਹੈ, ਇੱਕੋ ਹੀ ਗਰੁੱਪ ਦਾ ਖੂਨ ਕਈ ਮਨੁੱਖਾਂ ਦਾ ਹੋ ਸਕਦਾ ਹੈ, ਪਰ ਆਯੁਰਵੇਦ ਨਹੀਂ ਮੰਨਦਾ। ਉਹ ਕਹਿੰਦੇ ਨੇ ਜਦ ਮਾਸ ਅਲੱਗ ਅਲੱਗ ਹੈ, ਤੇ ਮਾਸ ਕੀ ਹੈ? ਜਮਿਆ ਹੋਇਆ ਖੂਨ। ਖੂਨ ਕੀ ਹੈ? ਪਿਘਲਿਆ ਹੋਇਆ ਮਾਸ। ਔਰ ਆਪਦੀ ਗਿਆਤ ਲਈ ਅਰਜ਼ ਕਰਾਂ, ਹੁਣ ਤੇ ਸਾਇੰਸ ਵੀ ਮੰਨਣ ਲੱਗ ਪਈ ਹੈ, ਦੁੱਧ ਵੀ ਲਿਕੁਇਡ ਮਾਸ ਹੈ ਔਰ ਕੁਛ ਨਹੀਂ ਹੈ। ਮਾਸ ਦਾ ਹੀ ਤਰਲ ਰੂਪ ਖੂਨ, ਖੂਨ ਦਾ ਜ਼ਰਾ ਹੋਰ ਤਰਲ ਪਤਲਾ ਰੂਪ ਦੁੱਧ। ਜਿਸ ਗਊ ਮੱਝ ਜਾਂ ਇਸਤਰੀ ਦੇ ਵਿੱਚ ਖੂਨ ਦੀ ਕਮੀ ਹੈ, ਉਸਦੇ ਵਿੱਚ ਦੁੱਧ ਦੀ ਵੀ ਕਮੀ ਆਉਂਦੀ ਹੈ, ਬੱਚੇ ਲਈ ਦੁੱਧ ਨਹੀਂ ਆਉਂਦਾ। ਖੂਨ ਹੀ ਕੋਈ ਨਹੀਂ ਤੇ ਦੁੱਧ ਕਿੱਥੋਂ? ਹਕੀਕਤ ਹੈ, ਠੋਸ ਹੈ ਮਾਸ, ਉਸਦਾ ਤਰਲ ਰੂਪ ਖੂਨ, ਫਿਰ ਉਸਦਾ ਫਿਰ ਤਰਲ ਰੂਪ ਦੁੱਧ। ਜੇ ਹਰ ਇੱਕ ਦਾ ਮਾਸ ਅਲੱਗ ਅਲੱਗ ਹੈ, ਤੋ ਹਰ ਇੱਕ ਦਾ ਖੂਨ ਵੀ ਅਲੱਗ ਅਲੱਗ ਹੈ, ਔਖੇ ਨਾਉਣਾ ਹਰ ਇੱਕ ਦਾ ਦੁੱਧ ਵੀ ਅਲੱਗ ਅਲੱਗ ਹੈ। ਪੁਰਾਣੇ ਠਾਕਰ ਲੋਕ, ਰਾਜਪੂਤ ਲੋਕ ਆਪਣੇ ਬੱਚੇ ਨੂੰ ਦਾਈ ਦਾ ਜਾਂ ਕਿਸੇ ਹੋਰ ਦਾ ਦੁੱਧ ਨਹੀਂ ਪਿਲਾਉਂਦੇ ਸਨ, ਕਹਿੰਦੇ ਨਹੀਂ ਆਪਣੇ ਦੁੱਧ ਨਾਲ ਪਾਲਣਾ। ਇਤਿਹਾਸ ਕਹਿੰਦਾ ਹੈ ਇੱਕ ਦਿਨ ਮਾਂ ਨਹੀਂ ਸੀ ਘਰ ਦੇ ਵਿੱਚ, ਮਹਾਰਾਣਾ ਪ੍ਰਤਾਪ ਛੋਟੇ ਮਾਸੂਮ ਸਨ ਬੱਚੇ, ਰੋਂਦੇ ਰਹੇ, ਦਾਈ ਨੇ ਦੁੱਧ ਪਿਲਾ ਦਿੱਤਾ। ਮਾਂ ਜਦ ਘਰ ਆਈ, ਨੌਕਰਾਣੀ ਨੂੰ ਡਾਂਟਿਆ, ਤੂੰ ਕਿਉਂ ਪਿਲਾਇਆ? ਉਲਟੀ ਕਰਾ ਕੇ ਉਹ ਦੁੱਧ ਕੱਢਿਆ ਉਸੇ ਵਕਤ। ਨਹੀਂ, ਇਹ ਮੇਰਾ ਬੱਚਾ, ਮੇਰੇ ਦੁੱਧ ਨਾਲ ਪਲੇਗਾ, ਤੂੰ ਕਿਉਂ ਪਿਲਾਇਆ? ਉਹਨੂੰ ਬਹੁਤ ਡਾਂਟਿਆ। ਇਸ ਸਰੀਰ ਵਿੱਚ ਤੇਰਾ ਦੁੱਧ ਪਤਾ ਨਹੀਂ ਕਿਤਨੇ ਰੋਗ ਪੈਦਾ ਕਰੇਗਾ, ਔਰ ਮਨ ਵਿੱਚ ਕਿਤਨੀਆਂ ਖਰਾਬੀਆਂ ਪੈਦਾ ਕਰੇਗਾ। ਇਹ ਪੁਰਾਣੇ ਜ਼ਮਾਨੇ ਤੋਂ ਮੰਨੇ ਆ ਰਹੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਹਰ ਇੱਕ ਦਾ ਤਨ ਅਲੱਗ ਅਲੱਗ ਹੈ, ਹਰ ਇੱਕ ਦਾ ਮਨ ਵੀ ਅਲੱਗ ਅਲੱਗ ਹੈ, ਲੇਕਿਨ ਫਿਰ ਵੀ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ, ਹੋ ਸਕਦੇ ਨੇ। ਜੈਸੇ ਭਾਈ ਗੁਰਦਾਸ ਜੀ ਲਿਖਦੇ ਨੇ, ਲੈਲਾ ਮਜਨੂੰ ਦਾ ਮਨ ਇੱਕ ਹੋ ਗਿਆ। ਲੈਲਾ ਮਜਨੂੰ ਆਸ਼ਕੀ ਚੌਚੱਕੀ ਜਾਤੀ, ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਇਹਨਾਂ ਦਾ ਜ਼ਿਕਰ ਕਰਨਾ ਪਿਆ। ਕਿਧਰੇ ਦੋ ਭਰਾਵਾਂ ਦਾ ਮਨ ਇੱਕ ਹੋ ਜਾਂਦਾ ਹੈ, ਕਿਧਰੇ ਦੋ ਮਿੱਤਰਾਂ ਦਾ ਮਨ ਇੱਕ ਹੋ ਜਾਂਦਾ ਹੈ, ਕਿਧਰੇ ਸਿੱਖ ਤੇ ਗੁਰੂ ਦਾ ਮਨ ਇੱਕ ਹੋ ਜਾਂਦਾ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਜੋ ਗੁਰੂ ਦੇ ਵਿਚਾਰ ਨੇ ਉਹੀ ਸਿੱਖ ਦੇ ਵਿਚਾਰ ਹੋ ਜਾਂਦੇ ਨੇ, ਜੋ ਗੁਰੂ ਦੀ ਸੋਚਣੀ ਹੈ ਉਹੀ ਸਿੱਖ ਦੀ ਸੋਚਣੀ ਹੋ ਜਾਂਦੀ ਹੈ, ਜੋ ਗੁਰੂ ਦਾ ਚਿੰਤਨ ਹੈ ਉਹੀ ਸਿੱਖ ਦਾ ਚਿੰਤਨ ਹੋ ਜਾਂਦਾ ਹੈ। ਤਨ ਤੇ ਅਲੱਗ ਅਲੱਗ ਨੇ, ਇੱਕ ਨਹੀਂ ਹੋ ਸਕਦੇ, ਕੁਦਰਤ ਨੇ ਬਣਾਇਆ ਹੀ ਵੱਖ ਨੇ। ਗੁਰਬਾਣੀ ਵੀ ਕਹਿੰਦੀ ਹੈ, ਮੇਰੇ ਕਰ ਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਇੱਕ ਸਰੀਰ ਜੈਸਾ ਦੂਸਰਾ ਸਰੀਰ ਨਹੀਂ ਹੈ, ਹੈ ਹੀ ਨਹੀਂ। ਇਸੇ ਵਾਸਤੇ ਤੇ ਕਹਿੰਦੇ ਨੇ ਹਰ ਇੱਕ ਦੇ ਫਿੰਗਰ ਪ੍ਰਿੰਟ ਵੀ ਅਲੱਗ ਅਲੱਗ ਨੇ, ਹਰ ਇੱਕ ਦੇ ਅੰਗੂਠੇ ਦੀ ਛਾਪ ਵੀ ਅਲੱਗ ਅਲੱਗ, ਇੱਕ ਅੰਗੂਠੇ ਵਰਗਾ ਦੂਸਰਾ ਅੰਗੂਠਾ ਵੀ ਨਹੀਂ ਹੈ, ਇੱਕ ਉਂਗਲ ਦੂਸਰੀ ਦੂਜੇ ਦੀਆਂ ਉਂਗਲੀਆਂ ਤੋਂ ਅਲੱਗ ਛਾਪ ਰੱਖਦੀ ਹੈ। ਹਰ ਇੱਕ ਦਾ ਸਰੀਰ ਅਲੱਗ ਅਲੱਗ ਹੈ, ਅਲੱਗ ਅਲੱਗ ਹੈ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਰੱਬ ਦੀ ਨਵੀਨਤਾ ਵੇਖਣੀ ਹੋਵੇ, ਉਹ ਕਿਤਨਾ ਨਵਾਂ ਹੈ ਤੇ ਇੱਥੋਂ ਵੇਖ ਸਕਦੇ ਹੋ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈਂਦੇ ਨੇ, ਨਵੇਂ ਨੈਣ ਨਕਸ਼ ਲੈ ਕੇ, ਨਵਾਂ ਰੂਪ ਲੈ ਕੇ, ਨਵੇਂ ਫਿੰਗਰ ਪ੍ਰਿੰਟ ਲੈ ਕੇ, ਨਵੇਂ ਉਂਗਲੀਆਂ ਦੀ ਛਾਪ ਲੈ ਕੇ, ਅੰਗੂਠੇ ਦੀ ਛਾਪ ਲੈ ਕੇ, ਨਵੀਂ ਆਵਾਜ਼ ਲੈ ਕੇ, ਨਵੀਂ ਚਾਲ ਲੈ ਕੇ। ਇੱਕ ਦੀ ਚਾਲ ਦੂਜੇ ਨਾਲ ਨਹੀਂ ਮਿਲਦੀ, ਇੱਕ ਦੀ ਆਵਾਜ਼ ਦੂਜੇ ਨਾਲ ਨਹੀਂ ਮਿਲਦੀ, ਇੱਕ ਦੀ ਉਂਗਲੀਆਂ ਦੀ ਛਾਪ ਦੂਜੇ ਨਾਲ ਨਹੀਂ ਮਿਲਦੀ।
ਇੱਕ ਦਾ ਰੰਗ ਰੂਪ ਨੈਣ ਨਕਸ਼ ਨਹੀਂ ਮਿਲਦੇ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਕਿਧਰੇ ਘਰ ਦੇ ਚਾਰ ਬੱਚੇ ਆਉਂਦੇ ਕੋਈ ਸ਼ਕਲ ਦੇ, ਮਾਂ ਬਾਪ ਨੂੰ ਪਹਿਚਾਣਨੇ ਵੀ ਔਖੇ ਹੋ ਜਾਣੇ ਸੀ। ਇੱਕੋ ਜਿਹਾ ਪੈਦਾ ਹੀ ਨਹੀਂ ਕਰਦਾ ਪ੍ਰਭੂ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈਂਦੇ ਨੇ, ਨਵਾਂ ਰੂਪ ਲੈ ਕੇ, ਨਵੇਂ ਨੈਣ ਨਕਸ਼ ਲੈ ਕੇ, ਨਵੀਂ ਆਵਾਜ਼ ਲੈ ਕੇ, ਨਵੀਂ ਉਂਗਲੀਆਂ ਦੀ ਛਾਪ ਲੈ ਕੇ। ਇੱਥੋਂ ਹੀ ਪਤਾ ਚੱਲਦਾ ਰੱਬ ਕਿਤਨਾ ਨਵਾਂ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾ ਥਾ। ਉਹਦੇ ਨਿਤ ਨਵੇਂ ਦੀ ਛਾਪ ਵੇਖਣੀ ਹੈ ਤੇ ਮਨੁੱਖਾਂ ਚ ਵੇਖ ਸਕਦੇ ਹਾਂ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ, ਨਵੀਂ ਆਵਾਜ਼ ਲੈ ਕੇ। ਇੱਕ ਦੀ ਆਵਾਜ਼ ਦੂਜੇ ਨਾਲ ਨਹੀਂ ਮੇਲ ਖਾਂਦੀ, ਇੱਕ ਦੇ ਨੈਣ ਨਕਸ਼ ਦੂਜੇ ਨਾਲ ਮੇਲ ਨਹੀਂ ਖਾਂਦੇ, ਇੱਕ ਦੀ ਉਂਗਲੀਆਂ ਦੀ ਛਾਪ ਦੂਜੇ ਨਾਲ ਮੇਲ ਨਹੀਂ ਖਾਂਦੀ। ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ। ਮਨ ਜ਼ਰਾ ਤਲਕ ਹੈ, ਕਿਸੇ ਦੇ ਵਿਚਾਰ ਨਾਲ ਮੈਂ ਸਹਿਮਤ ਹੋ ਸਕਦਾ, ਕੋਈ ਮੇਰੇ ਵਿਚਾਰ ਨਾਲ ਸਹਿਮਤ ਹੋ ਸਕਦਾ, ਮਨ ਇੱਕ ਹੋ ਗਿਆ। ਕਿਸੇ ਦੀ ਸੋਚਣੀ ਨਾਲ ਮੈਂ ਸਹਿਮਤ ਹੋ ਸਕਦਾ, ਕੋਈ ਮੇਰੀ ਸੋਚਣੀ ਨਾਲ ਸਹਿਮਤ ਹੋ ਸਕਦਾ, ਬੁੱਧ ਇੱਕ ਹੋ ਗਏ। ਕਿਸੇ ਨੂੰ ਮੈਂ ਯਾਦ ਕਰ ਰਿਹਾ, ਉਹ ਮੈਨੂੰ ਯਾਦ ਕਰ ਰਿਹਾ, ਤਾਂ ਦੋਹਾਂ ਦਾ ਚਿੱਤ ਇੱਕ ਹੋ ਗਿਆ, ਮਨ ਇੱਕ ਹੋ ਸਕਦਾ। ਪਰ ਵਿਆਪਕ ਪੱਧਰ ਤੇ ਨੇ, ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ, ਕਿਧਰੇ ਦੋ ਭਰਾਵਾਂ ਦਾ ਮਨ ਇੱਕ ਹੋ ਸਕਦਾ, ਕਿਧਰੇ ਪਤੀ ਪਤਨੀ ਦਾ ਮਨ ਇੱਕ ਹੋ ਸਕਦਾ। ਉਂਝ ਤੇ ਸਤਿਗੁਰਾਂ ਦੀ ਬਾਣੀ ਨੇ ਕਹਿ ਦਿੱਤਾ, ਜੇ ਮਨ ਇੱਕ ਨਹੀਂ ਹੈ ਤੇ ਪਤੀ ਪਤਨੀ ਕਹਿਣ ਦੀ ਲੋੜ ਵੀ ਨਹੀਂ ਉਹਨਾਂ ਨੂੰ। ਧਨ ਫਿਰ ਇਹ ਨਾ ਆਖੀਐਨ, ਬੈਨ ਇਕੱਠੇ ਹੋਵੇ, ਇੱਕ ਜੋਤ ਦੋਏ ਮੂਰਤੀ, ਧਨ ਫਿਰ ਕਹੀਏ ਸੋਏ। ਜੇ ਵਿਚਾਰ ਹੀ ਇੱਕ ਨਹੀਂ ਨਾ, ਸੋਚਣੀ ਇੱਕ ਨਹੀਂ ਹੈ, ਇੱਕ ਦੂਜੇ ਦੀ ਯਾਦ ਦੇ ਚ ਵੀ ਨਹੀਂ ਨਾ, ਸਿਮਰਤੀ ਦੇ ਚ ਵੀ ਨਹੀਂ ਨਾ। ਸਾਹਿਬ ਕਹਿੰਦੇ ਨੇ ਇਹਨਾਂ ਨੂੰ ਪਤੀ ਪਤਨੀ ਕਹਿਣ ਦੀ ਕੀ ਲੋੜ ਹੈ, ਧਨ ਫਿਰ ਇਹ ਨਾ ਆਖੀਐਨ, ਬੈਨ ਇਕੱਠੇ ਹੋਏ। ਭਾਵੇਂ ਸਾਰੀ ਜ਼ਿੰਦਗੀ ਇਕੱਠੇ ਰਹਿਣ, ਭਾਵੇਂ ਬੱਚੇ ਵੀ ਹੋ ਜਾਣ, ਉਹਨਾਂ ਦੀ ਪਾਲਣਾ ਵੀ ਕਰਨ, ਵਿਚਾਰ ਹੀ ਇੱਕ ਨਹੀਂ ਨੇ, ਸੋਚਣੀ ਇੱਕ ਨਹੀਂ ਹੈ। ਅਗਰ ਐਸਾ ਹੈ ਤਾਂ ਮੈਂ ਫਿਰ ਅਰਜ਼ ਕਰਾਂ, ਗੁਰੂ ਦੇ ਵਿਚਾਰ ਸਿੱਖ ਦੇ ਵਿਚਾਰ ਨਹੀਂ ਨੇ ਤਾਂ ਸਿੱਖ ਸਿੱਖ ਵੀ ਨਹੀਂ ਹੈ, ਗੁਰੂ ਨਾਲ ਕੋਈ ਸੰਬੰਧ ਨਹੀਂ ਹੈ। ਗੁਰੂ ਨਾਲ ਰਿਸ਼ਤਾ ਤੇ ਵਿਚਾਰ ਦਾ ਰਿਸ਼ਤਾ, ਸੋਚਣੀ ਦਾ ਰਿਸ਼ਤਾ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਇਹ ਦੋ ਰਿਸ਼ਤੇ ਵਿਚਾਰਾਂ ਦੀ ਸਾਂਝ ਦੇ ਰਿਸ਼ਤੇ ਨੇ, ਮਨ ਦੇ ਰਿਸ਼ਤੇ ਨੇ। ਮਨ ਮੇਲ ਹੀ ਕਰਮੇਲ ਮਿਲਣ ਦੇ। ਸਿੱਖ ਤੇ ਗੁਰੂ ਦਾ ਰਿਸ਼ਤਾ ਮਨ ਦਾ ਰਿਸ਼ਤਾ ਹੈ, ਪਤੀ ਤੇ ਪਤਨੀ ਦਾ ਰਿਸ਼ਤਾ ਮਨ ਦਾ ਰਿਸ਼ਤਾ ਹੈ, ਜੋਤ ਦਾ ਰਿਸ਼ਤਾ ਹੈ। ਤੇ ਜੋਤ ਕੀ ਹੈ? ਮਨ ਤੋਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਤੇ ਜੋਤ ਹੈ, ਮਨ ਵਿਚਾਰ ਹੈ, ਮਨ ਸੋਚਣੀ ਹੈ, ਮਨ ਯਾਦਾਂ ਦਾ ਪ੍ਰਵਾਹ ਹੈ। ਤੋ ਖੈਰ ਮੈਂ ਲਮਕਾਵਾਂ ਨਾ, ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ। ਤਨ ਹਰ ਇੱਕ ਦਾ ਅਲੱਗ ਅਲੱਗ ਹੈ, ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ। ਆਤਮਾ ਸਾਰਿਆਂ ਦੀ ਇੱਕ ਹੈ, ਅਲੱਗ ਨਹੀਂ ਹੈ। ਜਦ ਕੋਈ ਮਨ ਦੇ ਤਲ ਤੇ ਜੀਵਦਾ ਹੈ, ਕੁਛ ਤੇ ਉਸਨੂੰ ਪਿਆਰੇ ਲੱਗਦੇ ਨੇ, ਬਾਕੀ ਨਹੀਂ। ਕਿਸ ਕਿਹੜੇ ਪਿਆਰੇ ਲੱਗਦੇ ਨੇ? ਜਿਨ੍ਹਾਂ ਨਾਲ ਮਨ ਦੀ ਸਾਂਝ ਬਣ ਜਾਏ, ਵਿਚਾਰਾਂ ਦੀ ਸਾਂਝ ਬਣ ਜਾਏ। ਦੂਜੇ ਓਪਰੇ ਲੱਗਦੇ ਨੇ, ਬੇਗਾਨੇ ਲੱਗਦੇ ਨੇ। ਤਨ ਤੇ ਹੈ ਹੀ ਅਲੱਗ ਅਲੱਗ, ਸਾਰਿਆਂ ਦੇ ਅਲੱਗ ਅਲੱਗ। ਉਸ ਦੇ ਅਸੀਂ ਨੇੜੇ ਹੋ ਜਾਂਦੇ ਹਾਂ, ਉਸਨੂੰ ਅਸੀਂ ਨਿਕਟਵਰਤੀ ਸਮਝ ਲੈਂਦੇ ਹਾਂ। ਜਿਹੜਾ ਥੋੜ੍ਹਾ ਬਹੁਤ ਵਿਚਾਰਾਂ ਨਾਲ ਸਹਿਮਤ ਹੋਵੇ, ਜਿਸ ਦੇ ਨਾਲ ਥੋੜ੍ਹੀ ਜਿਹੀਆਂ ਸੋਚਣੀ ਮੈਲ ਮੇਲ ਖਾਵੇ, ਜਿਹੜਾ ਥੋੜ੍ਹਾ ਬਹੁਤ ਯਾਦਾਂ ਵਿੱਚ ਆਵੇ ਤੇ ਉਸਦੀ ਯਾਦ ਵਿੱਚ ਅਸੀਂ ਹੋਈਏ, ਤਾਂ ਕਿਧਰੇ ਗੋੜੀ ਸਾਂਝ ਬਣਦੀ ਹੈ, ਕਿਧਰੇ ਛੋਟੀ ਬਣਦੀ ਹੈ। ਦੋ ਮਨ ਇੱਕ ਹੋ ਸਕਦੇ ਨੇ।
ਆਤਮਾ ਸਾਰਿਆਂ ਦੀ ਇੱਕ ਹੈ। ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ ਤਾਂ ਫਿਰ ਕਹਿ ਉੱਠਦਾ, ਨਹਿ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਾਈ। ਕੋਈ ਓਪਰਾ ਨਹੀਂ। ਜੋ ਤਨ ਦੇ ਤਲ ਤੇ ਜੀ ਰਿਹਾ ਸਾਰੇ ਹੀ ਬੇਗਾਨੇ ਨੇ, ਇੱਕ ਵੀ ਆਪਣਾ ਨੇ, ਭਰਾ ਵੀ ਆਪਣਾ ਨਹੀਂ, ਭਰਾ ਨਾਲ ਵੀ ਦੁਸ਼ਮਣੀ ਹੋ ਸਕਦੀ ਹੈ, ਪੁੱਤਰ ਵੀ ਆਪਣਾ ਨਹੀਂ, ਬੇਗਾਨਾ, ਕਿਉਂਕਿ ਤਨ ਤੇ ਅਲੱਗ ਅਲੱਗ ਨੇ, ਸਭ ਦੇ ਅਲੱਗ ਅਲੱਗ ਨੇ। ਇਹ ਵੀ ਮੈਂ ਅਰਜ਼ ਕਰਿਆ ਕਿ ਪਤਨੀ ਨਾਲ ਵੀ ਰਸਮੀ ਰਿਸ਼ਤਾ ਹੋਵੇਗਾ, ਕੁਛ ਨਹੀਂ, ਪਤੀ ਵੀ ਰਸਮੀ ਹੈ, ਕੁਛ ਵੀ ਨਹੀਂ, ਮਾਂ ਬਾਪ ਵੀ ਰਸਮੀ, ਕੁਛ ਵੀ ਨਹੀਂ, ਕਿਉਂਕਿ ਤਨ ਦੇ ਤਲ ਤੇ ਜੀ ਰਹੇ, ਇਹ ਤਾਂ ਸਭ ਅਲੱਗ ਅਲੱਗ ਨੇ। ਤਨ ਦੇ ਤਲ ਦਾ ਜੀਣ ਵਾਲਾ ਮਨੁੱਖ ਕਿਸੇ ਦਾ ਵੀ ਰਿਸ਼ਤੇਦਾਰ ਨਹੀਂ, ਉਹਦਾ ਕਿਸੇ ਨਾਲ ਵੀ ਰਿਸ਼ਤਾ ਨਹੀਂ ਆਉਂਦਾ। ਕਹਿਣ ਨੂੰ ਭਾਵੇਂ ਕੋਈ ਕਹੀ ਜਾਵੇ ਕਿ ਫਲਾਣੇ ਉਸਦੇ ਰਿਸ਼ਤੇਦਾਰ ਨੇ, ਸੰਬੰਧੀ ਨੇ, ਸੰਬੰਧੀ ਤੇ ਮਨ ਦੇ ਆਉਂਦੇ ਨੇ, ਸੰਬੰਧ ਤੇ ਮਨ ਦਾ ਆਉਂਦਾ, ਜਿਹਦੇ ਨਾਲ ਵਿਚਾਰਾਂ ਦੀ ਸਾਂਝ ਨਹੀਂ ਉਹਦੇ ਨਾਲ ਸੰਬੰਧ ਕਿਹੜੀ ਗੱਲ ਦਾ, ਜਿਹਦੇ ਨਾਲ ਸੋਚਣੀ ਨਹੀਂ ਮੇਲ ਖਾਂਦੀ ਉਹ ਕਿੱਥੋਂ ਸੰਬੰਧੀ, ਜੋ ਕਦੀ ਯਾਦ ਦੇ ਚ ਵੀ ਨਹੀਂ ਆਉਂਦਾ, ਇੱਕ ਦੂਜੇ ਦੀ ਯਾਦ ਦੇ ਚ ਵੀ ਨਹੀਂ ਆਉਂਦੇ, ਸੰਬੰਧੀ ਕਿਹੜੇ ਗੱਲ ਦਾ, ਰਿਸ਼ਤੇਦਾਰ ਕਿਹੜੇ ਗੱਲ ਦਾ। ਕਿਧਰੇ ਕਿਧਰੇ ਮਨ ਇੱਕ ਹੋ ਸਕਦਾ ਕਿਸੇ ਕਿਸੇ ਦਾ, ਤੇ ਜਿੱਥੇ ਮਨ ਇੱਕ ਆਉਂਦਾ ਹੈ ਉਹ ਆਪਣਾ ਪ੍ਰਤੀਤ ਆਉਂਦਾ ਹੈ, ਆਪਣਾ ਲੱਗਦਾ ਹੈ। ਤਨ ਤੇ ਅਲੱਗ ਹੈ, ਤਨ ਤੇ ਵੱਖ ਹੈ, ਲੇਕਿਨ ਆਪਣਾ ਲੱਗ ਰਿਹਾ ਹੈ। ਕਿਉਂ? ਥੋੜ੍ਹੀ ਜਿਹੀ ਮਨ ਦੀ ਸਾਂਝ ਹੈ, ਲੇਕਿਨ ਉਸ ਮਨੁੱਖ ਦੀ ਸਾਰੇ ਬ੍ਰਹਿਮੰਡ ਨਾਲ ਸਾਂਝ ਹੋ ਜਾਂਦੀ ਹੈ। ਕਿਸ ਦੀ? ਜੋ ਆਤਮਾ ਦੇ ਤਲ ਤੇ ਦੀਨ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹਸਤੀ ਕੀਟੀ ਤ੍ਰਿੜਲੋ ਆਦੰ ਏਕ ਅਖੰਡਤ ਵਸੇ ਅਨਾਦੰ। ਆਤਮਾ ਅਖੰਡ ਹੈ, ਮਨ ਵੀ ਖੰਡਿਤ ਹੈ, ਤਨ ਵੀ ਖੰਡਿਤ ਹੈ, ਟੁਕੜੇ ਟੁਕੜੇ, ਇੱਕ ਤਨ ਜੈਸਾ ਦੂਸਰਾ ਤਨ ਨਹੀਂ ਹੈ, ਖੰਡਿਤ ਹੈ, ਤੇ ਇੱਕ ਮਨ ਜੈਸਾ ਦੂਸਰਾ ਮਨ ਨਹੀਂ ਹੈ, ਖੰਡਿਤ ਹੈ। ਆਤਮਾ ਤੇ ਹੈ ਹੀ ਇੱਕ, ਦੋ ਤਿੰਨ ਚਾਰ ਪੰਜ ਨਹੀਂ ਹੈ, ਇੱਕੋ ਹੀ ਹੈ। ਜਿਵੇਂ ਸਾਰੀਆਂ ਹੀ ਮੱਛਲੀਆਂ ਪਾਣੀ ਦੇ ਚ ਨੇ, ਸਾਰਾ ਬ੍ਰਹਿਮੰਡ ਆਤਮਾ ਦੇ ਵਿੱਚ ਹੈ, ਪਰਮਾਤਮਾ ਦੇ ਵਿੱਚ ਹੈ। ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ ਉੱਥੇ ਕਹਿ ਉੱਠਦਾ ਸਭ ਕੁਛ ਹੋਈ ਹੈ। ਚਲੋ ਇੱਕ ਸਵਈਆ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੁਹਾਡੇ ਸਾਹਮਣੇ ਰੱਖਾਂ। ਕਤਹੂੰ ਸੁਚੇਤ ਹੋਏ ਕੇ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ। ਹੇ ਪ੍ਰਭੂ, ਕਮਾਲ ਹੈ, ਕਿਧਰੇ ਤੋਂ ਬੜਾ ਸੁਚੇਤ ਹੈ, ਸਾਵਧਾਨ ਹੈ, ਸਿਆਣਾ ਹੈ, ਗਿਆਨੀ ਹੈ, ਵਿਚਾਰਕ ਹੈ, ਦਾਰਸ਼ਨਿਕ ਹੈ, ਪਰ ਕਤਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ, ਕਿਧਰੇ ਤੋਂ ਬਿਲਕੁਲ ਅਚੇਤ ਹੈ, ਤੈਨੂੰ ਕੱਖ ਵੀ ਸਮਝ ਨਹੀਂ, ਕੁਛ ਵੀ ਨਹੀਂ ਪਤਾ, ਆਪਣੇ ਪਰਾਏ ਦਾ ਕਿਸੇ ਦਾ ਵੀ ਕੋਈ ਬੋਧ ਨਹੀਂ, ਕਿਸੇ ਨਾਲ ਤੇਰੀ ਸਾਂਝ ਨਹੀਂ, ਇਤਨਾ ਅਚੇਤ ਜੈਸੇ ਕਿ ਪੱਥਰ, ਐਸਾ ਹੈ। ਪਰ ਦੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਮਦ੍ਰਿਸ਼ਟੀ, ਪਰ ਤੂੰ ਹੀ ਹੈ। ਕਤਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ, ਕਤਹੂੰ ਬਿਖਾਰੀ ਹੋਏ ਕੇ ਮਾਂਗਤ ਫਿਰਤ ਵੀਖ, ਕਹੂੰ ਮਹਾਦਾਨ ਹੋਏ ਕੇ ਮਾਂਗਿਓ ਧਨ ਦੇ ਦੋ। ਕਿਧਰੇ ਮੈਂ ਦੇਖਦਾ ਬੜਾ ਵੱਡਾ ਪੱਕਾ ਮੰਗਤਾ ਹੈ ਤੂੰ, ਦਰ ਦਰ ਮੰਗ ਰਿਹਾ, ਪਰ ਕਿਧਰੇ ਮਹਾਦਾਨੀ ਹੈ, ਪਰ ਤੂੰ ਹੀ ਹੈ। ਇੱਕ ਦਾਤੇ ਇੱਕ ਬੇਖਾਰੀ ਜੀ, ਸਭ ਤੇਰੇ ਚੋਜ ਵਿਡਾਉਣਾ। ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ, ਦਾਨੀ ਤੇ ਬਿਖਾਰੀ ਇੱਕ ਲੱਗਦੇ ਨੇ, ਮੂਰਖ ਤੇ ਸਿਆਣਾ ਇੱਕ ਰੱਖਦੇ ਨੇ, ਸੁੰਦਰ ਤੇ ਕਰੂਪ ਇੱਕ ਲੱਗਦਾ, ਛੋਟਾ ਤੇ ਵੱਡਾ ਇੱਕ ਲੱਗਦਾ। ਵਾਂ ਸਮ ਠਾਕਰ ਸਮ ਚੇਰਾ, ਅਰਧ ਉਰਧ ਦੋ ਤੇ ਨਾਹੀ, ਰਾਤ ਦਿਨਸ ਤੈ ਨਾਹੀ। ਭਗਤ ਕਬੀਰ ਕਹਿੰਦੇ ਅਰਧ ਉਰਧ, ਛੋਟਾ ਵੱਡਾ ਨਹੀਂ ਰਹਿ ਜਾਂਦਾ, ਛੋਟਾ ਦਿਖਾਈ ਦਿੰਦਾ, ਕੋਈ ਵੱਡਾ ਦਿਖਾਈ ਦਿੰਦਾ, ਮੂਰਖ ਦਿਖਾਈ ਦਿੰਦਾ, ਸਿਆਣਾ ਦਿਖਾਈ ਦਿੰਦਾ, ਪੁੰਨੀ ਦਿਖਾਈ ਦਿੰਦਾ, ਪਾਪੀ ਦਿਖਾਈ ਦਿੰਦਾ,
ਆਪਣਾ ਦਿਖਾਈ ਦਿੰਦਾ, ਬੇਗਾਨਾ ਦਿਖਾਈ ਦਿੰਦਾ। ਇਹ ਮਾਨਸਿਕ ਤਲ ਹੈ, ਸਰੀਰਕ ਤਲ ਹੈ। ਸਭ ਬੇਗਾਨੇ ਨੇ, ਕੋਈ ਆਪਣਾ ਨਹੀਂ। ਇਹ ਸਰੀਰ ਦੇ ਤਲ ਦਾ ਜੀਵਣਾ ਹੈ। ਕੁਛ ਆਪਣੇ ਵੀ ਹਨ, ਸਾਰੇ ਬੇਗਾਨੇ ਨਹੀਂ ਨੇ। ਬੜੇ ਧਿਆਨ ਨਾਲ ਸੁਣਨਾ, ਹੈ ਨਾ ਕੁਛ ਆਪਣਾ। ਇਹ ਮਾਨਸਿਕ ਤਲ 'ਤੇ ਜੀਣਾ। ਮਨੁੱਖਤਾ ਇੱਥੋਂ ਸ਼ੁਰੂ ਹੁੰਦੀ ਹੈ, ਮਾਨਵਤਾ ਇੱਥੋਂ ਸ਼ੁਰੂ ਹੁੰਦੀ ਹੈ, ਇਨਸਾਨੀਅਤ ਇੱਥੋਂ ਸ਼ੁਰੂ ਹੁੰਦੀ ਹੈ ਨਾ ਕੁਛ ਆਪਣੇ ਵੀ ਹਨ। ਕੋਈ ਵੀ ਆਪਣਾ ਨਹੀਂ, ਸਭ ਓਪਰੇ ਨੇ, ਸਭ ਬੇਗਾਨੇ ਨੇ। ਇਹ ਸਰੀਰ ਦੇ ਤਲ ਦਾ ਜੀਵਨ ਨਹੀਂ, ਕੁਛ ਆਪਣੇ ਵੀ ਹਨ। ਇਹ ਮਨ ਦੇ ਤਲ ਦਾ ਜੀਵਣਾ ਹੈ। ਸਭ ਆਪਣੇ ਨੇ, ਕੋਈ ਬੇਗਾਨਾ ਨਹੀਂ, ਕੋਈ ਓਪਰਾ ਨਹੀਂ। ਇਹ ਆਤਮਾ ਦੇ ਤਲ ਦਾ ਜੀਵਣਾ ਹੈ। ਆਪੇ ਹੁਣ ਫੈਸਲਾ ਕਰ ਲੈਣਾ ਕਿਹੜੇ ਤਲ 'ਤੇ ਜੀਉਂਦੇ ਪਏ। ਸਭ ਓਪਰੇ ਨੇ, ਕੋਈ ਵੀ ਆਪਣਾ ਨਹੀਂ। ਸਭ ਬੇਗਾਨੇ ਨੇ, ਸਭ ਦੁਸ਼ਮਣ ਨੇ। ਗਲੀਆਂ ਦੇ ਕੱਖ ਵੀ ਦੁਸ਼ਮਣ ਨੇ, ਸਭ ਦੁਸ਼ਮਣ ਨੇ। ਸਭ ਓਪਰੇ ਨੇ, ਸਭ ਬੇਗਾਨੇ ਨੇ। ਇਹ ਸਰੀਰ ਦੇ ਤਲ ਦਾ ਜੀਵਣਾ ਹੈ। ਔਰ ਬਹੁਤਾ ਜੀਵਨ ਸਰੀਰ ਦੇ ਤਲ ਦਾ ਹੈ, ਇਸੇ ਵਾਸਤੇ ਬੇਗਾਨਗੀ ਹੈ, ਇਸੇ ਵਾਸਤੇ ਅਫਰਾ ਤਫਰੀ ਹੈ, ਇਸ ਵਾਸਤੇ ਦੁੱਖ ਸੰਤਾਪ ਹੈ, ਇਸ ਵਾਸਤੇ ਕਲ ਕਲੇਸ਼ ਹੈ, ਵਿਤਕਰੇ ਨੇ। ਬਹੁਤਾ ਜੀਵਣਾ ਸਰੀਰ ਦੇ ਤਲ 'ਤੇ ਹੈ, ਅਤੇ ਸਰੀਰ 'ਤੇ ਹੈ ਹੀ ਵਿਤਕਰਾ, ਕਿਉਂਕਿ ਇੱਕ ਸਰੀਰ ਜੈਸਾ ਦੂਸਰਾ ਸਰੀਰ ਹੈ ਹੀ ਨਹੀਂ, ਹੈ ਹੀ ਨਹੀਂ। ਇਹ ਆਦਿ ਕਾਲ ਤੋਂ ਵੈਦਾਚਾਰੀ ਐਸਾ ਕਹਿੰਦੇ ਰਹੇ ਨੇ, ਭੁੱਲ ਕੇ ਵੀ ਇੱਕ ਸਰੀਰ ਜੈਸਾ ਦੂਸਰਾ ਨਾ ਮੰਨ ਲੈਣਾ। ਜੇ ਇੱਕ ਮਾਂ ਦੇ ਦੋ ਬੱਚੇ ਨੇ ਤਾਂ ਵੀ ਇਹ ਦੋ ਬੱਚੇ ਇੱਕ ਨਹੀਂ ਨੇ, ਸਰੀਰ ਅਲੱਗ ਅਲੱਗ ਹੈ। ਕੁਦਰਤ ਜੈਸਾ ਸਰੀਰ ਦੂਜੇ ਦਾ ਬਣਾਉਂਦੀ ਹੀ ਨਹੀਂ ਹੈ। ਇਹ ਠੀਕ ਹੈ, ਸਾਇੰਸ ਨੇ ਤਾਂ ਇਸ ਦੀ ਪੁਖਤਗੀ ਕਰ ਦਿੱਤੀ। ਇੱਕ ਸਰੀਰ ਦੂਜੇ ਸਰੀਰ ਦੇ ਮਾਸ ਨੂੰ ਐਕਸੈਪਟ ਨਹੀਂ ਕਰਦਾ, ਕਬੂਲ ਨਹੀਂ ਕਰਦਾ, ਪ੍ਰਵਾਨ ਨਹੀਂ ਕਰਦਾ। ਕਿਉਂ? ਹਰ ਇੱਕ ਦਾ ਮਾਸ ਅਲੱਗ ਅਲੱਗ, ਹਰ ਇੱਕ ਦੀਆਂ ਅੱਡੀਆਂ ਅਲੱਗ ਅਲੱਗ ਨੇ, ਅਤੇ ਹਰ ਇੱਕ ਦਾ ਮਾਸ ਅਲੱਗ ਅਲੱਗ ਹੈ। ਵੈਦ ਕਹਿੰਦੇ ਨੇ, ਵੈਦ ਧਨੰਤਰ ਨੇ ਕਿਹਾ ਸੀ, ਹਰ ਇੱਕ ਦਾ ਖੂਨ ਅਲੱਗ ਅਲੱਗ ਹੈ, ਇੱਕ ਖੂਨ ਨਹੀਂ ਹੈ। ਹਰ ਇੱਕ ਦਾ ਮਾਸ ਜਦ ਅਲੱਗ ਅਲੱਗ ਹੈ, ਹਰ ਇੱਕ ਦਾ ਖੂਨ ਅਲੱਗ ਅਲੱਗ ਹੈ। ਖੂਨ ਕੀ ਹੈ? ਲੀਕਵਡ ਮਾਸ ਹੈ। ਔਰ ਕੀ ਹੈ? ਲੀਕਵਡ ਮੀਟ ਹੈ। ਮਾਸ ਦਾ ਤਰਲ ਰੂਪ ਖੂਨ, ਅਤੇ ਜੇ ਮਾਸ ਇੱਕ ਨਹੀਂ ਹੈ, ਖੂਨ ਇੱਕ ਕਿੱਥੋਂ ਹੋ ਗਿਆ? ਅਤੇ ਜੇ ਖੂਨ ਇੱਕ ਨਹੀਂ ਹੈ, ਤਾਂ ਦੁੱਧ ਇੱਕ ਕਿੱਥੋਂ ਹੋ ਗਿਆ? ਮੈਂ ਸਾਇੰਟਿਸਟ ਤਾਂ ਨਹੀਂ, ਪਰ ਚੂੰਕਿ ਭਾਰਤ ਦੇ ਰਿਸ਼ੀ ਮੁਨੀਆਂ ਨੂੰ ਮੈਂ ਪੜ੍ਹਿਆ, ਥੋੜ੍ਹਾ ਜਿਹਾ ਮੈਂ ਸਮਝਿਆ। ਸਰੀਰ ਦੇ ਤਲ 'ਤੇ ਕੁਛ ਵੀ ਇੱਕ ਨਹੀਂ ਹੈ, ਸਭ ਅਲੱਗ ਅਲੱਗ ਹੈ। ਮੇਰੇ ਘਰ 'ਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਪਾਇਆ। ਸਭ ਦੇ ਸਰੀਰ ਅਲੱਗ ਅਲੱਗ ਨੇ, ਅਤੇ ਜਦ ਕੋਈ ਸਰੀਰ ਦੇ ਤਲ 'ਤੇ ਜੀ ਰਿਹਾ, ਉਸ ਤੋਂ ਅੱਗੇ ਗਿਆ ਹੀ ਨਹੀਂ। ਸਭ ਬੇਗਾਨੇ ਨੇ, ਸਭ ਦੁਸ਼ਮਣ ਨੇ, ਕੋਈ ਵੀ ਆਪਣਾ ਨਹੀਂ। ਜਿੱਥੇ ਬੈਠੇਗਾ ਉਹਦੀਆਂ ਅੱਖਾਂ ਇੰਜ ਵੇਖਣਗੀਆਂ, ਹਰ ਇੱਕ ਨੂੰ ਬੇਗਾਨੇ ਨੇ, ਸਭ ਓਪਰੇ ਨੇ, ਸਭ ਦੁਸ਼ਮਣ ਨੇ, ਸਭ ਪਰਾਏ ਨੇ। ਮਾਨਸਿਕ ਤਲ 'ਤੇ ਜੀਣ ਵਾਲਾ ਨਹੀਂ, ਕੁਛ ਆਪਣੇ ਵੀ ਨੇ। ਫਲਾਣਾ ਆਪਣਾ, ਉਹ ਆਪਣਾ, ਔਰ ਇਹ ਆਪਣਾ ਹੋ ਸਕਦਾ ਹੈ। ਇੱਥੋਂ ਮਨੁੱਖਤਾ ਸ਼ੁਰੂ ਹੁੰਦੀ ਹੈ, ਕੁਛ ਆਪਣੇ ਵੀ ਨੇ। ਪਰ ਇੱਥੋਂ ਦੇਵਤਾਪਣ ਸ਼ੁਰੂ ਹੋ ਜਾਂਦਾ ਹੈ, ਇੱਥੋਂ ਸੰਤਪਣਾ ਸ਼ੁਰੂ ਹੋ ਜਾਂਦਾ ਹੈ, ਇੱਥੋਂ ਬ੍ਰਹਮ ਗਿਆਨ ਸ਼ੁਰੂ ਹੋ ਜਾਂਦਾ ਹੈ। ਸਭ ਆਪਣੇ ਨੇ, ਸਭ ਕੋ ਮੀਤ ਹਮ ਆਪਨ ਕੀ ਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤੋ ਮੇਲ ਕੀਓ ਮੇਰੇ ਰਾਜਨ। ਸਭ ਆਪਣੇ ਨੇ, ਕੋਈ ਬੇਗਾਨਾ ਨਹੀਂ। ਇਸ ਤਰ੍ਹਾਂ ਦਾ ਮਨੁੱਖ ਇਤਨਾ ਸਮਦ੍ਰਿਸ਼ਟ ਹੋ ਜਾਂਦਾ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਇਹ ਚਾਨਣਾ ਪ੍ਰਭੂ ਤੂੰ ਹੈ, ਪਰ ਮੈਂ ਕਿਸ ਤਰ੍ਹਾਂ ਕਹਿ ਦੇਵਾਂ, ਅੰਧੇਰਾ ਕੋਈ ਹੋਰ ਹੈ, ਇਹ ਵੀ ਤੂੰ ਹੈ। ਨਮੋ ਅੰਧਕਾਰੇ ਨਮੋ ਤੇਜ ਤੇਜ ਹੈ। ਬੜੀ ਜ਼ਰੂਰਤ ਹੈ ਕਲਗੀਧਰ ਪਾਤਸ਼ਾਹ ਦੀ, ਇਹ ਬੜੀ ਹਿੰਮਤ ਹੈ। ਨਮੋ ਅੰਧਕਾਰੇ, ਨਮਸਕਾਰ ਤੈਨੂੰ, ਹੇ ਅੰਧਕਾਰ ਦੇ ਸਰੂਪ ਪਰਮਾਤਮਾ, ਨਮਸਕਾਰ। ਅਤੇ ਜੇ ਮੈਂ ਕਹਿ ਦਿਆਂ ਪ੍ਰਕਾਸ਼ ਤੇਰੇ ਤੋਂ ਆ ਰਿਹਾ, ਅਤੇ ਅੰਧੇਰਾ ਕਿਸੇ ਹੋਰ ਤੋਂ ਆ ਰਿਹਾ, ਤਾਂ ਇਹਦਾ ਮਤਲਬ ਤੇਰੇ ਮੁਕਾਬਲੇ ਵੀ ਕੋਈ ਹੋਰ ਹੈ। ਫਿਰ ਤਾਂ ਗੱਲ ਹੋਰ ਹੋ ਗਈ,
फिर तो समदृष्टि ना हुई। इस्लाम ईसाइयत ऐसा कहती है, नेकियां खुदा तो आउंदियां ने, बदियां शैतान तो आउंदियां ने, ऐसा वो कहते हैं, ऐसा वो मनते हैं। और आपकी ग्याथली अर्ज करा, जेडे हज कर हज ही जाते हैं, जिथे खाना है खुदा दी हज करते हैं, तो उस गुफा की भी हज करते हैं जिथे मुहम्मद साहब की पहली समाधि लगी, तो एक शैतान की मूर्ति उन्हों पत्थर भी मार के आते हैं, तू बदियां भेजना है। ये समदृष्टि नहीं है, यह मोटी अकल है, यह मोटापन है। चलो इस मैं बहुत होर रूप से ना बयान करा। नेकियां खुदा तो आमदिया ने, बदियां शैतान तो आमदिया ने। पर कमाल की गल, जब कोई समदृष्ट हो जाता है, उसकी खेड कोई होर हो जाती है। नह को मूर्ख नह को सियाणा, वरते सब किछ तेरा बाणा। साडा दावा नहीं असी चंगे हाँ, साडा ये कहना भी नहीं कोई माड़ा है। हम नहीं चंगे बुरा नहीं कोए, प्रणवत नानक तारे सोए। क्यों नमो अंधकारे नमो तेज तेजे, ये अंधकार दे स्वरूप परमात्मा तैनू नमस्कार है, ये प्रकाश दे रूप परमात्मा तैनू नमस्कार है। आत्मा दे तल ते जीण वाले नू दो दिखाई नहीं देंदे, एक कोई दिखाई देंदा है। और जिसनू आत्मा दे तल ते एक दिखाई देन लग पिया है, फिर वो एक दा रूप हो जाता है, जन्म मरण मिट जाता है, जीवन यात्रा सफल हो जाती है। सब कुछ वख वख दिखाई दे रहा है, जमदा रहेगा मरदा रहेगा। कुछ अपने दिखाई दे रहे हैं, कुछ बेगाने दिखाई दे रहे हैं, यह भी जमदा रहेगा तो मरदा रहेगा। यह भी यात्रा दे च है, यह भी अजे मंजिले मकसूद ते नहीं पहुंचा। मैं फिर अर्ज करा, सब ओपरे ने, कोई भी अपना नहीं, ये शरीर दे तल दा जीवन है। नहीं, कुछ अपने भी ने, किसी नाल विचारां दी सांझ है। कोई सानू भी याद करदा ते असी भी किसी नू याद करते हैं, किसी दी सोचनी विच असी हैगे हाँ। साडी सोचनी विच कोई है, किसी नाल सोचनी मेल खांदी है, किसी नाल विचारां दी मेल सांझ बन गई है, किसी नाल यादां दी सांझ बन गई है। वो भी याद करदा है, असी भी याद करदे हैं। कुछ अपने ने हैगे ने, ऐसे कुछ अपने ने। एक तीसरी दृष्टि, सब अपने ने, कुछ भी ओपरा ने। सबको मीत हम आपन की ना, हम सब ना के साजन। दूर पर आयो मन का विरहा, तो मेल कियो मेरे राजन। शेख सादी साहब कहंदे ने, सुनीदम के मर्दाने राहे खुदा। जिड़े खुदा दे मार्ग ते चलदे ने, कहंदा मैं सुनया, सुनीदम के मर्दाने राहे खुदा। दिले दुश्मना न कर दंद तंग, उस दुश्मन दे दिल नू भी चोट नहीं पहुंचांदे। क्यों? दुश्मन दुश्मन नहीं दिखाई देंदा। तुरा की मुयसर शब्द ई मकाम, के बादो सतानत खिलाफ अस्त जंग। तेनू ये रुतबा कदों नसीब होवेगा, तू ते अपनियां दा जीवना हराम कीता होया है। आत्मा दे तल दे जीण वाले दी दृष्टि ते कोई बेगाना भी बेगाना नहीं है, तू ते अपनियां नू बेगाना समझी बैठा, उन्हां दा जीवना भी हराम कीता होया है। तो खैर, अपने आप नू दिखाई देंदी है, इस वास्ते मनुख धो लैंदा है। परिए हथ पैर तन दे, पानी धोते उतरस खे, मैल की ए खे। जो कपड़ियां ते पै जांदी है, हथां ते पै जांदी है, मुंह मथे ते पै जांदी है, मनुख पानी नाल धो लैंदा है। क्यों? मैल समाज नू नहीं चंगी लगती। मुंह मथा मिट्टी नाल लिबड़िया होवे, आ जाइए गुरुद्वारे, सारे देखणगे, सारे सोचणगे, इस मनुख दे च मनुखता नहीं है।
ਲਿਬੜੇ ਹੋਏ ਕੱਪੜੇ ਲਿਆਵੇ, ਤੇਲ ਦੇ, ਮਿੱਟੀ ਦੇ, ਬੜੇ ਭਿਅੰਕਰ ਡਰਾਵਣੇ। ਤਾਂ ਮਨੁੱਖ ਕਹੇਗਾ ਇਸ ਨੂੰ ਸਮਾਜ ਦੇ ਵਿੱਚ ਬੈਠਣ ਦੀ ਜਾਚ ਨਹੀਂ ਹੈ। ਸਮਾਜ ਨੂੰ ਮਹਿਲ ਦਿਖਾਈ ਦਿੰਦੀ ਹੈ, ਆਪਣੇ ਨੂੰ ਵੀ ਦਿਖਾਈ ਦਿੰਦੀ ਹੈ। ਧੋ ਲੈਂਦਾ ਹੈ ਮਨੁੱਖ, ਭਰੀਏ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰਸ ਖੇ, ਐਸੀ ਹੈ ਮੈਲ ਸਿਰਫ ਪਾਣੀ ਨਾਲ ਧੁੱਲ ਜਾਂਦੀ ਹੈ। ਪਰ ਕੁਛ ਐਸੀ ਮੈਲ ਹੈ ਕਿ ਪਾਣੀ ਧੋਣ ਵਿੱਚ ਅਸਮਰਥ ਹੈ, ਸਿਰਫ ਪਾਣੀ ਨਾਲ ਗੱਲ ਨਹੀਂ ਬਣੇਗੀ। ਤੋ ਸਾਹਿਬ ਕਹਿੰਦੇ ਮੂਤ ਭਲੀ ਥੀ ਕੱਪੜ ਹੋਏ, ਦੇਹ ਸਾਬਣ ਲਈਏ ਉਹ ਦੋਏ। ਜੇ ਕੱਪੜੇ ਪਲੀਤ ਹੋ ਜਾਣ, ਮਲ ਮੂਤਰ ਨਾਲ ਲਿਬੜ ਜਾਣ, ਤੋ ਪਾਣੀ ਸਾਫ਼ ਕਰਨ ਵਿੱਚ ਅਸਮਰਥ ਹੈ। ਹੁਣ ਸਾਬਣ ਵੀ ਚਾਹੀਦਾ। ਆਦਿ ਕਾਲ ਤੋਂ ਮਨੁੱਖ ਕੁਛ ਨਾ ਕੁਛ ਪਾਣੀ ਨਾਲ ਮਿਸ਼ਰਿਤ ਕਰਕੇ ਇਸ ਤਰ੍ਹਾਂ ਦੀ ਮੈਲ ਨੂੰ ਧੋਂਦਾ ਰਿਹਾ, ਕੱਢਦਾ ਰਿਹਾ। ਸਾਹਿਬ ਕਹਿੰਦੇ ਨੇ ਭਰੀਏ ਮਤ ਪਾ ਪਾ ਕੇ ਸੰਗ, ਮਨ ਦੀ ਮੈਲ ਮਤ ਦੀ ਮੈਲ ਪਾਪ ਹੈ। ਪਾਪ ਤੇ ਦਿਖਾਈ ਨਹੀਂ ਦਿੰਦੇ, ਨਹੀਂ ਦਿਖਾਈ ਦਿੰਦੇ। ਤੇ ਜਦ ਦਿਖਾਈ ਨਹੀਂ ਦਿੰਦੇ ਕਿ ਧੋਏਗਾ ਕੌਣ, ਕਿਸ ਨੇ ਧੋਣੇ ਨੇ? ਜਿਹਨੂੰ ਪਾਪ ਦਿਖਾਈ ਦੇਣ ਲੱਗ ਪੈਣ, ਕਹਿੰਦੇ ਨੇ ਪੁੰਨ ਦੇ ਮਾਰਗ ਤੇ ਚੱਲ ਪਿਆ, ਚੱਲ ਪਿਆ। ਤੇ ਜਿਹਨੇ ਪਾਪ ਧੋ ਲਏ ਨੇ ਉਹ ਤੇ ਸੰਤ ਹੋ ਗਿਆ। ਪਾਪ ਨਹੀਂ ਦਿਖਾਈ ਦਿੰਦੇ। ਪਾਪ ਵਿਦਵਾਨਾਂ ਨੇ 10 ਮੰਨੇ ਨੇ। ਭਾਵੇਂ ਇਸ ਪੌੜੀ ਨੂੰ ਮੈਂ ਸਮਾਪਤ ਕਰਨ ਦਾ ਚਾਹੁੰਦਾ ਸੀ, ਪਰ ਨਹੀਂ, ਸਮਾਂ ਹੋ ਗਿਆ। ਮੁਖਤਸਰ ਮੈਂ ਅਰਜ਼ ਕਰਾਂ, ਪਾਪ ਵਿਦਵਾਨਾਂ ਨੇ 10 ਮੰਨੇ ਨੇ, ਔਰ ਇਹ 10 ਪਾਪ ਰਿਪੀਟ ਹੁੰਦੇ ਰਹਿੰਦੇ ਨੇ ਜੀਵਨ ਭਰ, ਹਜ਼ਾਰਾਂ ਲੱਖਾਂ ਕਈ ਦਫ਼ਾ ਕਰੋੜਾਂ ਬਣ ਜਾਂਦੇ ਨੇ। ਸਾਹਿਬਾਂ ਨੂੰ ਇੱਥੇ ਐਸਾ ਕਹਿਣਾ ਪਿਆ ਵੀ ਜਿਤਨਾ ਸਾਗਰ ਵਿੱਚ ਪਾਣੀ ਹੈ, ਸ਼ਾਇਦ ਇਤਨੇ ਹੀ ਮਨੁੱਖ ਕੋਲ ਔਗਣ ਹੈ, ਇਤਨੇ ਹੀ ਪਾਪ। ਜੇ ਤਾਂ ਸਮੁੰਦ ਸਾਗਰ ਨੀਰ ਭਰਿਆ, ਤੇ ਔਗਣ ਹਮਾਰੇ, ਔਗਣ ਪਾਪ ਨੇ। ਇਹ ਪਾਪ ਮੂਲ ਰੂਪ ਵਿੱਚ 10 ਮੰਨਦੇ ਨੇ, ਕਿਉਂਕਿ ਰਿਪੀਟ ਹੁੰਦੇ ਰਹਿੰਦੇ ਨੇ। ਮਨੁੱਖ ਵਾਰ ਵਾਰ ਇਹਨਾਂ ਨੂੰ ਦੁਹਰਾਉਂਦਾ ਰਹਿੰਦਾ ਤਾਂ ਜ਼ਿਆਦਾ ਹੋ ਜਾਂਦੇ ਨੇ। 4 ਪਾਪ ਜ਼ਬਾਨ ਦੇ, 3 ਪਾਪ ਮਨ ਦੇ, 3 ਪਾਪ ਤਨ ਦੇ। 4 ਪਾਪ ਜ਼ਬਾਨ ਦੇ ਕਿਹੜੇ? ਵਿਅਰਥ ਬੋਲਣਾ, ਗੱਪ ਸ਼ੱਪ, ਫਿਜ਼ੂਲ ਫਿਜ਼ੂਲ, ਵਿਅਰਥ ਬੋਲਣਾ। ਦੂਸਰਾ ਮਿਥਿਆ ਬੋਲਣਾ, ਝੂਠ ਬੋਲਣਾ। ਤੀਸਰਾ ਫਿੱਕਾ ਬੋਲਣਾ, ਬੋਲਿਆ ਤੇ ਸੱਚ ਹੈ ਪਰ ਫਿੱਕਾ ਬੋਲੇ। ਕਹਿ ਸਕਦਾ ਸੀ ਵੀ ਮਿੱਤਰਾ ਤੇਰੀਆਂ ਅੱਖਾਂ ਕਦੋਂ ਖਰਾਬ ਹੋਈਆਂ ਨੇ, ਪਰ ਇਹ ਤੇ ਸਿੱਧਾ ਕਹਿ ਰਿਹਾ, ਤੂੰ ਕਦੋਂ ਦਾ ਅੰਧਾ ਹੋਇਆ। ਗੱਲ ਤੇ ਦੋਵੇਂ ਠੀਕ ਨੇ, ਹੈ ਤੇ ਸੱਚਾਈ ਪਰ ਫਿੱਕਾ ਹੈ। ਇਹ ਫਿੱਕਾ ਬੋਲਣਾ, ਤੂੰ ਕਦੋਂ ਦਾ ਅੰਧਾ ਹੋਇਆ। ਹੈ ਤੇ ਸੱਚਾਈ ਪਰ ਫਿੱਕਾ ਬੋਲਣਾ। ਨਾਨਕ ਫਿੱਕੇ ਬੋਲੀਏ, ਤਨ ਮਨ ਫਿੱਕਾ ਹੋਏ। ਵਿਅਰਥ ਬੋਲਣਾ, ਮਿਥਿਆ ਬੋਲਣਾ, ਫਿੱਕਾ ਬੋਲਣਾ, ਕ੍ਰੋਧ ਵਸ ਹੋ ਕੇ ਕੌੜਾ ਬੋਲਣਾ, ਇਹ 4 ਪਾਪ ਜ਼ਬਾਨ ਦੇ ਨੇ। ਕੋਈ ਮਨੁੱਖ ਇੱਕ ਦਫ਼ਾ ਫਿੱਕਾ ਨਹੀਂ ਬੋਲਦਾ, ਇੱਕ ਦਫ਼ਾ ਕੌੜਾ ਨਹੀਂ ਬੋਲਦਾ, ਇੱਕ ਦਫ਼ਾ ਮਿਥਿਆ ਨਹੀਂ ਬੋਲਦਾ, ਇੱਕ ਦਫ਼ਾ ਵਿਅਰਥ ਨਹੀਂ, ਜੀਵਨ ਭਰ ਬੋਲਦਾ ਰਹਿੰਦਾ। ਇਹ 4 ਪਾਪ ਜ਼ਬਾਨ ਦੇ ਨੇ, 3 ਪਾਪ ਮਨ ਦੇ ਨੇ। ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਤੇ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਖੋਣ ਦੀ ਸੋਚਣਾ, ਕਿਸੇ ਦੀ ਇੱਜ਼ਤ ਆਬਰੂ ਅਸਮਤ ਬਾਰੇ ਬੁਰਾ ਸੋਚਣਾ, ਇਹ 3 ਪਾਪ ਮਨ ਦੇ ਨੇ। ਤੇ ਬੁਰਾ ਮਨੁੱਖ ਇੱਕ ਦਿਨ ਨਹੀਂ ਸੋਚਦਾ, ਇੱਕ ਦਫ਼ਾ ਨਹੀਂ, ਜੀਵਨ ਭਰ ਸੋਚਦਾ। ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਔਰ ਕਿਸੇ ਦੀ ਇੱਜ਼ਤ ਆਬਰੂ ਅਸਮਤ ਬਾਰੇ ਬੁਰਾ ਸੋਚਣਾ, ਇਹ 3 ਪਾਪ ਮਨ ਦੇ, 3 ਪਾਪ ਤਨ ਦੇ। ਕਿਸੇ ਦੀ ਜਾਨ ਖੋ ਲੈਣੀ,
ਕਿਸੇ ਦਾ ਮਾਲ ਖੋਹ ਲੈਣਾ, ਕਿਸੇ ਦੀ ਇੱਜ਼ਤ ਆਬਰੂ ਲੁੱਟ ਲੈਣੀ, ਇਹ 10 ਦੋਖ ਨੇ, 10 ਪਾਪ ਨੇ, ਔਰ ਇਹ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ, ਹਜ਼ਾਰਾਂ ਲੱਖਾਂ ਬਣ ਜਾਂਦੇ ਨੇ, ਅਨੰਤ ਬਣ ਜਾਂਦੇ ਨੇ, ਔਰ ਫਿਰ ਕਈ ਜਨਮਾਂ ਦੇ ਇਕੱਠੇ ਹੁੰਦੇ ਰਹਿੰਦੇ ਨੇ, ਪਿਛਲੇ ਧੋਂਦੇ ਨਹੀਂ, ਅਗਲੇ ਹੋਰ ਇਕੱਠੇ ਕਰੀ ਜਾਂਦੇ। ਜੀਵਨ ਦਰ ਜੀਵਨ ਇਹ ਪਾਪ ਇਕੱਠੇ ਹੁੰਦੇ ਰਹਿੰਦੇ ਨੇ, ਔਰ ਇਤਨੇ ਇਕੱਠੇ ਹੋ ਜਾਂਦੇ ਨੇ, ਔਖੇ ਨਾ ਹੋਣਾ, ਮਨੁੱਖ ਨੂੰ ਵੇਖੀਏ ਮਨ ਤੇ ਦਿਖਾਈ ਨਹੀਂ ਦਿੰਦਾ, ਪਾਪ ਦਿਖਾਈ ਦਿੰਦੇ, ਮਨੁੱਖ ਨਹੀਂ ਦਿਖਾਈ ਦਿੰਦਾ, ਮੈਲ ਦਿਖਾਈ ਦਿੰਦੀ, ਝੂਠ ਦਿਖਾਈ ਦਿੰਦਾ, ਦੇਖੀਏ ਮਹਿਲ ਦਿਖਾਈ ਦਿੰਦੀ ਹੈ, ਇਤਨੀ ਜੰਮ ਗਈ, ਇਤਨੀ ਜੰਮ ਗਈ ਹੈ, ਕੱਪੜੇ ਦਾ ਰੰਗ ਖੋ ਗਿਆ, ਕੱਪੜੇ ਦਾ ਰੂਪ ਖੋ ਗਿਆ, ਪਰਤ ਦਰ ਪਰਤ ਮਹਿਲ ਦੀ ਮਹਿਲ ਦਿਖਾਈ ਦੇ ਰਹੀ ਹੈ। ਜਨਮ ਦਰ ਜਨਮ ਇਹ ਪਾਪ ਇਕੱਠੇ ਆਉਂਦੇ ਰਹੇ, ਇਕੱਠੇ ਆਉਂਦੇ ਰਹੇ, ਮਨੁੱਖ ਤੇ ਦਿਖਾਈ ਨਹੀਂ ਦਿੰਦਾ। ਮਨੁੱਖ ਦਾ ਦਿਖਾਈ ਦੇਣਾ ਕੀ ਹੈ? ਇਹ ਵਿਚਾਰਸ਼ੀਲ ਹੈ, ਇਹ ਚਿੰਤਨ ਕਰਦਾ ਹੈ, ਇਹ ਸੋਚਦਾ ਹੈ, ਔਰ ਇਸ ਤਰ੍ਹਾਂ ਸੋਚਦਾ ਹੈ, ਜਿਉਂ ਮਨ ਆਪਣਾ ਪਰ ਮਨ ਤੈਸਾ। ਜਿਹੜੀ ਗੱਲ ਮੈਨੂੰ ਨਹੀਂ ਚੰਗੀ ਲੱਗਦੀ, ਦੂਸਰੇ ਨੂੰ ਵੀ ਨਹੀਂ ਚੰਗੀ ਲੱਗਦੀ। ਜਿਸ ਗੱਲ ਨਾਲ ਮੈਨੂੰ ਚੋਟ ਪਹੁੰਚਦੀ ਹੈ, ਦੂਸਰੇ ਨੂੰ ਵੀ ਪਹੁੰਚਦੀ ਹੈ। ਜੈਸਾ ਉਹ ਆਪਣਾ ਮਨ ਸਮਝਦਾ ਹੈ, ਦੂਸਰੇ ਦਾ ਵੀ ਸਮਝਦਾ ਹੈ। ਜਿਤਨਾ ਉਹ ਆਪਣੇ ਮਨ ਨੂੰ ਸਮਝਦਾ ਹੈ, ਇਤਨਾ ਹੀ ਦੂਜਰੇ ਦੇ ਮਨ ਦਾ ਖਿਆਲ ਰੱਖਦਾ ਹੈ, ਚੋਟ ਨਾ ਪਹੁੰਚੇ, ਕਿਉਂਕਿ ਉਹਨੂੰ ਪਤਾ ਹੈ ਜੋ ਮੈਨੂੰ ਨਹੀਂ ਚੰਗਾ ਲੱਗਦਾ, ਦੂਜੇ ਦੇ ਮਨ ਨੂੰ ਵੀ ਨਹੀਂ ਚੰਗਾ ਲੱਗਦਾ। ਐਸਾ ਹੈ ਤੋ ਇਹ ਮਨੁੱਖ ਹੈ, ਪਰ ਇਤਨੇ ਪਾਪ, ਇਤਨੀ ਮੈਲ ਮਨੁੱਖ ਤੇ ਦਿਖਾਈ ਨਹੀਂ ਦਿੰਦਾ। ਗੌਰ ਨਾਲ ਦੇਖੀਏ, ਮਨੁੱਖ ਨਹੀਂ ਦਿਖਾਈ ਦਿੰਦਾ, ਕੌੜਾ ਰਾਕਸ਼ਸ ਅਸੀਂ ਕਹੀ ਜਾਂਦੇ ਹਾਂ, ਸਾਧੂ ਸੀ। ਜੋ ਮੈਂ ਇਸਦੀ ਜੀਵਨ ਕਥਾ ਪੜ੍ਹੀਏ, ਸਾਧਨਾ ਕਰਦਾ ਸੀ, ਬੜਾ ਭਾਰੀ ਤਪੀਸ਼ਵਰ ਸੀ, ਲੇਕਿਨ ਇਸ ਦੇ ਉੱਤੇ ਇਹਦੇ ਸਾਥੀਆਂ ਨੇ ਕੁਛ ਗਲਤ ਇਲਜ਼ਾਮ ਲਾਏ, ਮਨੁੱਖਤਾ ਦੇ ਬਾਰੇ ਬਦਲੇ ਦੀ ਭਾਵਨਾ ਇਸ ਦੇ ਅੰਦਰ ਪੈਦਾ ਹੋ ਗਈ, ਭਟਕ ਗਿਆ, ਭ੍ਰਸ਼ਟ ਹੋ ਗਿਆ। ਜੈਸੇ ਸ਼ਾਇਦ ਤੁਸੀਂ ਸੁਣਿਆ ਹੋਵੇ ਉਂਗਲੀ ਮਾਲ, ਮਹਾਤਮਾ ਬੁੱਧ ਦਾ ਇੱਕ ਭਿਕਸ਼ੂ, ਉਂਗਲੀ ਮਾਲ, ਉਹ ਵੀ ਇਸ ਤਰ੍ਹਾਂ ਸੀ, ਸਾਧੂ ਸੀ, ਲੇਕਿਨ ਕਸਮ ਚੁੱਕ ਲਈ 1000 ਮਨੁੱਖਾਂ ਦੀਆਂ ਉਂਗਲੀਆਂ ਮੈਂ ਆਪਣੇ ਗਲ ਵਿੱਚ ਪਾਣੀਆਂ ਨੇ, ਪ੍ਰਣ ਕਰ ਲਿਆ, ਕਸਮ ਚੁੱਕ ਲਈ, ਔਰ 1000 ਉਂਗਲੀਆਂ ਗਲ ਵਿੱਚ ਪਾਉਣ ਵਾਸਤੇ ਸੈਂਕੜੇ ਮਨੁੱਖ ਤੇ ਮਾਰਨੇ ਪੈਣਗੇ, ਔਰ ਮਾਰੇ ਉਸਨੇ। ਕਹਿੰਦੇ ਬਹੁਤ ਵੱਡੀ ਮਾਲਾ ਇਸਨੇ ਗਲ ਵਿੱਚ ਪਾਈ ਹੋਈ ਸੀ, ਬਦਬੋ ਆਵੇ ਸੜਾਂਦ, ਹੈਗਾ ਸਾਧੂ ਸੀ। ਔਰ ਅੱਜ ਮਹਾਤਮਾ ਬੁੱਧ ਲੰਘੇ ਨੇ ਉਸ ਰਸਤੇ ਤੋਂ ਜਿੱਥੇ ਉਂਗਲੀ ਮਾਲ ਸੀ, ਲੋਕਾਂ ਨੇ ਉਧਰੋਂ ਲੰਘਣਾ ਬੰਦ ਕਰ ਦਿੱਤਾ, ਮਸ਼ਹੂਰ ਹੋ ਗਿਆ ਸੀ, ਉਹਨੇ ਮਾਰ ਦੇਣਾ। ਲੋਕ ਮਹਾਤਮਾ ਬੁੱਧ ਨੂੰ ਰੋਕਦੇ ਨੇ, ਇਹ ਰੁਕਦੇ ਨਹੀਂ, ਚਲੇ ਗਏ। ਸਾਹਮਣੇ ਬਰਛਾ ਲੈ ਕੇ ਬੈਠਾ, ਦੂਰੋਂ ਦੇਖਦਾ, ਮਾਸੂਮ ਚਿਹਰਾ, ਅੱਖਾਂ ਵਿੱਚ ਪਵਿੱਤਰਤਾ। ਉਂਗਲੀ ਮਾਲ ਕਹਿੰਦਾ, ਇਸ ਰਸਤੇ ਤੋਂ ਕੋਈ ਨਹੀਂ ਲੰਘਦਾ, ਤੂੰ ਭੁਲੇਖੇ ਨਾਲ ਕਿਸ ਤਰ੍ਹਾਂ ਆ ਗਿਆ? ਮਹਾਤਮਾ ਬੁੱਧ ਕਹਿੰਦੇ, ਜਾਣ ਬੁੱਝ ਕੇ ਆਇਆ, ਭੁਲੇਖੇ ਨਾਲ ਨਹੀਂ ਆਏ, ਜਾਣ ਬੁੱਝ ਕੇ ਆਇਆ। ਬਰਛਾ ਚੁੱਕ ਲਿਆ ਉਸਨੇ, ਕਹਿੰਦਾ ਅੱਜ ਫਿਰ ਮੇਰਾ ਪ੍ਰਣ ਪੂਰਾ ਹੋ ਜਾਏਗਾ, 2-3 ਉਂਗਲੀਆਂ ਹੋਰ ਰਹਿੰਦੀਆਂ ਨੇ, ਮੇਰੀ 1000 ਉਂਗਲੀਆਂ ਦੀ ਮਾਲਾ ਪੂਰੀ ਬਣ ਜਾਏਗੀ, ਤੈਨੂੰ ਮੈਂ ਮਾਰਨਾ, ਨਹੀਂ ਛੋੜਨਾ। ਮਹਾਤਮਾ ਬੁੱਧ ਕਹਿੰਦੇ ਨੇ, ਜ਼ਰੂਰ ਮਾਰੀ, ਛੋੜੀ ਨਾ, ਪਰ ਇੱਕ ਨਿੱਕਾ ਜਿਹਾ ਕੰਮ ਤੂੰ ਕਰ ਦੇ ਮੇਰਾ, ਬਹੁਤ ਛੋਟਾ, ਬਿਲਕੁਲ ਮਾਮੂਲੀ, ਔਰ ਮੈਂ ਖੁਸ਼ੀ ਨਾਲ ਮਰਨਾ ਕਬੂਲ ਕਰ ਲਵਾਂਗਾ। ਕੀ ਕੰਮ? ਇਸ ਸਾਹਮਣੇ ਦਰਖਤ ਤੋਂ ਇੱਕ ਪੱਤਾ ਤੋੜ ਲਿਆ, ਜਿਸ ਦਰਖਤ ਦੇ ਥੱਲੇ ਤੂੰ ਬੈਠਾ, ਤੋੜ ਲਿਆ, ਇਹ ਲੈ। ਮਹਾਤਮਾ ਬੁੱਧ ਕਹਿੰਦੇ ਨੇ, ਮਾਰਨ ਤੋਂ ਪਹਿਲੇ ਤੂੰ ਕੰਮ ਮੇਰਾ ਪੂਰਾ ਕਰ ਦੇ, ਅਧੂਰਾ ਕੀਤਾ, ਪੱਤਾ ਤੋੜ ਕੇ ਲਿਆਂਦਾ,
ਹੁਣ ਜੋੜ ਦੇ, ਇਹਨੂੰ ਜੋੜ ਦੇ। ਕਹਿੰਦੇ ਨੇ ਉਂਗਲੀ ਮਾਲ ਹੱਸ ਪਿਆ, ਕਹਿੰਦਾ ਲੱਗਦਾ ਪਾਗਲ ਹੈ ਤੂੰ, ਮੈਂ ਤੋੜ ਸਕਦਾ ਮੈਂ ਜੋੜ ਨਹੀਂ ਸਕਦਾ। ਮਹਾਤਮਾ ਬੁੱਧ ਕਹਿੰਦੇ ਨੇ ਜਦ ਤੂੰ ਜੋੜ ਨਹੀਂ ਸਕਦਾ ਤੇ ਤੈਨੂੰ ਤੋੜਨ ਦਾ ਹੱਕ ਕਿਸੇ ਨੇ ਦੇ ਦਿੱਤਾ, ਤੂੰ ਕਿਉਂ ਤੋੜਦਾ ਜੋ ਤੂੰ ਜੋੜ ਨਹੀਂ ਸਕਦਾ? ਤੋੜ ਤੇ ਕੋਈ ਬੱਚਾ ਵੀ ਲਵੇਗਾ, ਕਲਾਕਾਰ ਤੇ ਤੈਨੂੰ ਤਾਂ ਮੰਨੀਏ ਕਿ ਜੋੜ ਕੇ ਦਿਖਾ। ਬਰਸਾਤੋਂ ਗਿਰ ਗਿਆ, ਚਰਨਾਂ ਤੇ ਗਿਰ ਗਿਆ, ਇਹ ਬੋਧ ਭਿਕਸ਼ੂ ਬਣਿਆ ਬਾਅਦ ਵਿੱਚ। ਕੌੜਾ ਰਾਕਸ਼ਸ ਇਸੇ ਤਰ੍ਹਾਂ ਦਾ ਸੀ, ਸਾਧੂ ਸੀ, ਬੜੀ ਤਪੱਸਿਆ ਕੀਤੀ, ਲੇਕਿਨ ਇਸ ਦੇ ਉੱਤੇ ਕੁਛ ਇਹਦੇ ਨਾਲ ਜੋ ਵਿਦਿਆਰਥੀ ਪੜ੍ਹਦੇ ਸਨ ਆਸ਼ਰਮ ਵਿੱਚ ਗਲਤ ਇਲਜ਼ਾਮ ਲਾਏ, ਤੇ ਇਸ ਦੇ ਅੰਦਰ ਬੰਦਿਆਂ ਦੇ ਬਾਰੇ ਬਦਲੇ ਦੀ ਭਾਵਨਾ ਪੈਦਾ ਹੋ ਗਈ, ਬੰਦਿਆਂ ਨੂੰ ਮਾਰਨ ਲੱਗ ਪਿਆ, ਆਦਮਖੋਰ ਹੋ ਗਿਆ। ਅੱਜ ਗੁਰੂ ਨਾਨਕ ਆਏ ਤੇ ਵੇਖਦੇ ਨੇ, ਕਹਿੰਦੇ ਨੇ ਹੱਦ ਹੋ ਗਈ, ਤੁਸੀਂ ਮੈਨੂੰ ਮਨੁੱਖ ਜੈਸੇ ਦਿਖਾਈ ਦਿੰਦੇ ਹੋ। ਕੌੜਾ ਰਾਕਸ਼ਸ ਕਹਿੰਦਾ ਇਹਦਾ ਮਤਲਬ ਹੈ ਕੁਝ ਗਹਿਰੀ ਦ੍ਰਿਸ਼ਟੀ ਇਸ ਕੋਲ ਵੀ ਸੀ, ਜਨਮ ਸਾਖੀ ਇੰਝ ਕਹਿੰਦੀ ਹੈ, ਕਿਉਂਕਿ ਜਦ ਸਤਿਗੁਰ ਨੇ ਕਿਹਾ ਤੂੰ ਬੰਦਿਆਂ ਨੂੰ ਕਿਉਂ ਮਾਰਦਾ, ਕਹਿੰਦਾ ਨਹੀਂ ਮੈਂ ਪਸ਼ੂ ਮਾਰੇ ਨੇ, ਬੰਦੇ ਨਹੀਂ ਮਾਰੇ, ਮੈਨੂੰ ਪਸ਼ੂ ਦਿਖਾਈ ਦਿੱਤੇ ਨੇ। ਅੱਜ ਪਹਿਲੀ ਦਫ਼ਾ ਦੇਖਦਾ ਪਿਆ ਇੱਕ ਇਨਸਾਨ ਮੇਰੇ ਸਾਹਮਣੇ ਖੜਾ ਹੈ, ਔਰ ਇਨਸਾਨ ਦੇ ਰੂਪ ਵਿੱਚ ਭਗਵਾਨ ਦੀ ਝਲਕ ਮਿਲ ਰਹੀ ਹੈ। ਇਹ ਕੌੜਾ ਰਾਕਸ਼ਸ ਕਹਿੰਦਾ, ਇਸਦਾ ਮਤਲਬ ਦ੍ਰਿਸ਼ਟੀ ਇਸ ਕੋਲ ਵੀ ਸੀ, ਪੁਰਾਣੀ ਪੜ੍ਹਾਈ ਕੰਮ ਆ ਗਈ, ਪੁਰਾਣੀ ਸੂਝ-ਬੂਝ ਕੰਮ ਆ ਗਈ। ਕਈਆਂ ਦੇ ਮਨ ਦੇ ਉੱਤੇ ਇਤਨੀ ਮੈਲ ਜੰਮ ਜਾਂਦੀ ਹੈ, ਇਤਨੀ ਮੈਲ ਜੰਮ ਜਾਂਦੀ ਹੈ, ਮਾਨੋ ਮਨੁੱਖ ਨਹੀਂ ਦਿਖਾਈ ਦਿੰਦੇ, ਸ਼ੈਤਾਨ ਦਿਖਾਈ ਦਿੰਦੇ, ਪਸ਼ੂ ਦਿਖਾਈ ਦਿੰਦੇ ਨੇ, ਇਤਨੀ ਮੈਲ ਜੰਮ ਗਈ। ਔਰ ਗਜ਼ਬ ਦੀ ਗੱਲ, ਮੈਲ ਦੇ ਵਿੱਚ ਰਹਿਣ ਦੀ ਆਦਤ ਬਣ ਗਈ, ਕੱਪੜਾ ਦਿਖਾਈ ਨਹੀਂ ਦਿੰਦਾ, ਤਨ 'ਤੇ ਜੋ ਪਾਇਆ ਹੈ, ਇਤਨੀ ਮੈਲ, ਇਤਨੀ ਪਰਤ ਦਰ ਪਰਤ ਮਹਿਲ ਦਿਖਾਈ ਦਿੰਦੀ ਹੈ। ਹੁਣ ਇਸ ਮਹਿਲ ਨੂੰ ਪਹਿਨਣ ਦੀ ਆਦਤ ਬਣ ਗਈ, ਪਾਪ ਦੇ 'ਚ ਜੀਣ ਦੀ ਆਦਤ ਬਣ ਗਈ, ਪਾਪ ਦੇ 'ਚ ਰਹਿਣਾ ਆਦਤ ਬਣ ਗਈ, ਝੂਠ ਬੋਲਣਾ ਆਦਤ ਬਣ ਗਈ, ਵਿਅਰਥ ਬੋਲਣਾ ਆਦਤ ਬਣ ਗਈ, ਫਿੱਕਾ ਬੋਲਣਾ ਆਦਤ ਬਣ ਗਈ, ਕੌੜਾ ਬੋਲਣਾ ਆਦਤ ਬਣ ਗਈ, ਹਰ ਵਕਤ ਮਨ ਵਿੱਚ ਬੁਰਾ ਸੋਚਣਾ ਕਿਸੇ ਦੀ ਜਾਨ ਬਾਰੇ, ਕਿਸੇ ਦੀ ਇੱਜ਼ਤ ਬਾਰੇ, ਕਿਸੇ ਦੇ ਮਾਲ ਬਾਰੇ ਮਨ ਦਾ ਸੁਭਾਅ ਬਣ ਗਿਆ। ਇਹ ਪਾਪ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ, ਅਨੰਤ ਇਕੱਠੇ ਹੋ ਜਾਂਦੇ ਨੇ, ਇਹਨੂੰ ਕਿਵੇਂ ਧੋਈਏ? ਇਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪੌੜੀ ਦੇ ਜੋ ਹੈ ਦੱਸਦੇ ਨੇ, ਖੁਲਾਸਾ ਮੈਂ ਤੁਹਾਡੇ ਸਾਹਮਣੇ ਕੱਲ੍ਹ ਕਰਾਂਗਾ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਵੇ ਨਾਵੇਂ ਕੇ ਰੰਗ। ਕਾਸ਼ ਕਿਧਰੇ ਇਹ ਪਾਪ ਵੀ ਪਾਣੀ ਨਾਲ ਧੁੱਲਦੇ, ਅਤੇ ਤੀਰਥਾਂ ਦੇ 'ਚ ਕੋਈ ਡੁਬਕੀ ਲਾਉਂਦੇ ਅਤੇ ਪਾਪ ਧੁੱਲ ਜਾਣੇ ਸਨ। ਦੁਨੀਆਂ ਦੇ 'ਚ ਕੋਈ ਤੀਰਥ ਪਾਪ ਨਹੀਂ ਧੋ ਸਕਦਾ, ਇਸੇ ਪੌੜੀ 'ਚ ਖੁਲਾਸਾ ਆ ਜਾਏਗਾ। ਆਮ ਸਾਧਾਰਨ ਪਾਣੀ ਇਹ ਪਾਪ ਨਹੀਂ ਧੋ ਸਕਦਾ, ਤੀਰਥਾਂ ਦਾ ਜਲ ਵੀ ਨਹੀਂ ਧੋਵੇਗਾ, ਕੁੰਭ ਦਾ ਇਸ਼ਨਾਨ ਵੀ ਨਹੀਂ ਧੋਵੇਗਾ, ਮਾਘੀ ਦਾ ਇਸ਼ਨਾਨ ਵੀ ਇਸ ਪਾਪਾਂ ਦੀ ਮੈਲ ਨੂੰ ਨਹੀਂ ਧੋ ਸਕਦਾ। ਇਹ ਕਿਵੇਂ ਧੁਲੇਗੀ? ਇਹ ਮੈਲ ਕਿਸ ਤਰ੍ਹਾਂ ਫਿਰ ਮਿਟੇਗੀ? ਗੁਰੂ ਨਾਨਕ ਨੇ ਜਿਸ ਢੰਗ ਨਾਲ ਖੁਲਾਸਾ ਪੇਸ਼ ਕੀਤਾ ਹੈ, ਮੈਂ ਫਿਰ ਅਰਜ਼ ਕਰਾਂ, ਕਾਮ ਕ੍ਰੋਧ ਪੰਚਾਂਕੇ ਵਸਰੇ, ਤੀਰਥ ਨਾਏ ਕਹੇ ਸਭ ਉਤਰੇ। ਤੀਰਥਾਂ ਦੇ ਉੱਤੇ ਇਸ਼ਨਾਨ ਕਰਦਿਆਂ ਵੀ ਮਨੁੱਖ ਪਾਪ ਕਰ ਬੈਠੇਗਾ, ਕੀ ਪਾਪ ਧੁੱਲਣਗੇ, ਹੋਰ ਪਾਪ ਕਰੇਗਾ। ਕਹਿੰਦੇ ਨੇ ਬਨਾਰਸ ਪੁੰਨ ਨਗਰੀ ਹੈ, ਅਤੇ ਸ਼ਿਵ ਜੀ ਨੇ ਐਲਾਨ ਕੀਤਾ ਸੀ ਆਪਣੇ ਜ਼ਮਾਨੇ 'ਚ ਜਦ ਇਹ ਨਗਰੀ ਵਸਾਈ ਸੀ, ਬਈ ਬਨਾਰਸ ਦੇ ਸੰਤ ਸਾਰੀ ਦੁਨੀਆਂ 'ਚ ਮਸ਼ਹੂਰ ਹੋਣਗੇ। ਭਾਰਤ ਵਿੱਚ ਬਨਾਰਸ ਦੇ ਠੱਗ ਮਸ਼ਹੂਰ ਨੇ, ਸੰਤ ਮਸ਼ਹੂਰ ਨਹੀਂ ਨੇ। ਅਤੇ ਕਬੀਰ ਨੂੰ ਵੀ ਕਹਿਣਾ ਪਿਆ, ਗਲੇ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨੇ ਵਗ, ਇਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਬੜੇ ਬੜੇ ਤੀਰਥ, ਬੜੇ ਬੜੇ ਠੱਗ ਬੈਠੇ ਨੇ, ਬਦੂ ਮੱਕੇ ਦੇ ਚੀ ਨੇ, ਬੜੇ ਬੜੇ ਹਿੰਸਕ ਬਿਰਤੀਆਂ ਦੇ ਮਾਲਕ,
पवित्र तीर्थां ते बैठे ने, कोई पाप नहीं धुले, बड़े बड़े तीर्थ, जितना तुसी बर्दाश्त कर सकते मैं उतना ही अर्ज कर सकता। बड़े बड़े कुकर्मी बैठे ने, बड़े बड़े दुष्ट बैठे ने, तीर्थां दे जल नाल दुष्टपना नहीं धुलिया, पाप नहीं धुले। और गुरु नानक मनते भी नहीं तो अगों पौड़ी जिक्र भी आ जाएगा, फिर ये मैल किवें धुलेगी, किस तरह धोईए। प्रथम तो इस मैल नू वेखना ही बड़ा औखा है। मिथ्या बोली जांदा है, कदी ख्याल नहीं आया मैं मिथ्या पे बोलना, कौड़ा बोली जा रहा है कदी ख्याल नहीं आता मैं कौड़ा बोली जांदा, बुरा सोची जा रहा है कदी नहीं ये सोचनी आई कि मैं की सोच रहा, ये विचार की चल रहे हैं। अगर कोई ऐसा देखण लग पवे उन्हों मनीष कहते हैं, ये अपना मन वेखण लग पे है। तो जिहड़ा अपना मन वेखण लग पवे सारिया का वेखण लग पैंदा है, फिर मानसिक कमजोरिया का उसनों पता चल जाता है, दूजियां नूं माफ करन दा भी जज्बा उसके अंदर पैदा हो जाता है, क्योंकि उन्हों पता चल जाता है मन की है, मन की फितरत की है। निवाण दिश जाना इसकी आदत है। धन गुरु नानक देव जी महाराज जिवें खोलणगे तुछ बुद्धि अनुसार ये विचारां दास कल थोड़े सामने खुलासा पूर्वक रखण की निवाणी कोशिश करेगा। साहिब रहमत करन, बख्शिश करन, जिवें पाणी नाल मूँह मत्था धो लैंदे हां, साबण ते पाणी नाल कपड़े धो लैंदे हां, सानू मन दे धोण की भी जाच आए। मैले कपड़े समाज नू नहीं चंगे लगते, मैला मन परमात्मा कबूल नहीं करता, नहीं करता, परमात्मा नू चंगा नहीं लगता। मूँह मत्था मैला है समाज कबूल नहीं करता, मन मैला है परमात्मा कबूल नहीं करता। और जिसका मन मैला है उहदा दान पुन भी मैला है, जिसका मन मैला है उहदी सेवा कथा कीर्तन भी कोई शुद्ध नहीं है। मन मैले सब किछ मैला, तन धोते मन अच्छा ना हो। जे मन मैला है ये सारे कर्म मैले ने, ये जो कुछ भी करता पे ठीक नहीं है, उतने चिर तक तो ठीक नहीं है जितने चिर तक मन निर्मल नहीं है। मन निर्मल है तो इसको जो कुछ भी हो रहा है सब निर्मल है, सब ठीक है। पर जे मन मैला है तो साहब कहते मन मैले सब किछ मैला, ये दान देच भी हंकार होगा, ये ज्ञान देच भी अज्ञान छुपया होगा, ये पाठ पूजा के थले भी पखंड होगा, ये भी मैरस करते हैं। इहदा पुन पुन नहीं होगा। मन मैले सब किछ मैला, तन धोते मन अच्छा ना होए। तो मन अच्छा किस तरह होंदा है, निर्मल किस तरह होंदा है, गुरु नानक देव जी महाराज जो कुछ दसणगे तुछ बुद्धि अनुसार दास खुलासा कल थोड़े सामने रखेगा। इत्थे ही समाप्ति। बार बार सारियां दा हार्दिक तौर ते धन्यवाद। बुल चुकदी शमा। वाहिगुरु जी का खालसा, वाहिगुरु जी की फतेह।